जस पंजाबी देखते हुए सारे दर्शकों मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारिआं नूं इस स्पैशल थ्री पार्ट सीरीज दे विच एक बारी फिर मैं स्वागत करदी आं। तुहानूं दस्सिआ सी काफ़ी देर तो कह रहे हैं कि इन फार्म बिल्स नू लैके अगर आप कुछ एक्शन लेना है, खास करके जो आप NRIs इत्थे अब्रॉड बैठे हैं, सानू सब तो पहले अवेयरनेस होनी चाहिए है, जानकारी होनी चाहिए कि इन बिल्स विच लिखिया की है, आखिरकार ये कहें कि है किस तरह किसानों का ये हक लै रहे हैं, ताकि आपां भी अगे गां जाके होर लोगों नू दसीए दे बारे अवेयरनेस रेज करिए, ताकि वह भी एक्शन दे काबिल बनन। सो साडे नाल जुड़े हैं इस स्पैशल सीरीज़ दे विच एडवोकेट डिस्ट्रिक्ट कोर्ट पटियाला दे विच, उन्हां दा बहुत वड्डा रोल है एंड ऑफकोर्स सिविल सर्विस दे विच, ते इस मोर्चे दे विच भी वो बिल्कुल एक्टिव पार्टिसिपेंट हैं। एक बारी फिर मैं स्वागत करना चाहवांगी सरदार जोगिंदर सिंह जिंदू जी दा, जो कि इस मोर्चे दे विच अपना तुसीं कह लो टाइम बीत के आया, उत्थे सेहत करके उन्हां नूं मोड़ना पिया, बट हले भी जोगिंदर जी साडे नाल बिल्कुल जुड़े हुए है। जोगिंदर जी, तुहानूं एक बारी फिर साडे प्रोग्राम दे विच मैं स्वागत करदी हां, सति श्री अकाल जोगिंदर जी। साडे ਚੱਲਦੀਆਂ ਰਹਿੰਦੀਆਂ ਸਿਹਤਾਂ ਤਾਂ ਜਿਹੜੀਆਂ ਨਾ, ਹੁਣ ਤਾਂ ਮੈਂ ਸਿਰਫ ਇਸ ਲਈ ਆਇਆ ਵੀ ਕਿਤੇ ਉੱਥੇ ਥੋੜਾ ਜਿਹਾ ਰੈਸਟ ਲੈ ਕੇ ਦੁਬਾਰਾ ਫਿਰ ਮੋਰਚੇ 'ਚ ਜਾਣਾ, ਥੋੜਾ ਠੀਕ ਕਰ ਲਈਏ, ਕਿਤੇ ਜੇ ਬਿਮਾਰ ਪੈ ਗਏ ਤਾਂ ਮੋਰਚੇ ਦਾ ਐਕਟਿਵ ਹਿੱਸਾ ਨਹੀਂ ਬਣ ਪਾਵਾਂਗੇ, ਇਸ ਲਈ ਮੈਂ ਮਤਲਬ ਜਿਹੜਾ ਆਣਾ ਵੀ ਚਲੋ ਦੋ ਦਿਨ ਰੈਸਟ ਲੈ ਕੇ। ਆਫ ਕੋਰਸ ਸਰ, ਐਂਡ ਆਮ ਸੋ ਗਲੈਡ ਤੁਹਾਨੂੰ ਦੇਖ ਕੇ, ਤੁਹਾਡੀ ਇਹ ਸਾਰੀ ਚੀਜ਼ਾਂ ਨੂੰ ਸੁਣ ਕੇ ਸਾਡਾ ਸਾਰਿਆਂ ਦਾ ਹੌਸਲਾ ਹੋਰ ਬੁਲੰਦ ਹੁੰਦਾ ਹੈ, ਅਤੇ ਜੋ ਉੱਥੇ ਗਰਾਊਂਡ 'ਤੇ ਹੋ ਰਿਹਾ ਉਹਦੇ ਬਾਰੇ ਵੀ ਤੁਸੀਂ ਸਾਨੂੰ ਜਾਣਕਾਰੀ ਦੇ ਰਹੇ ਹੋ, ਬਟ ਮੋਸਟ ਇੰਪੋਰਟੈਂਟਲੀ ਇਹ ਜੋ ਤਿੰਨ ਬਿੱਲਸ ਹਨ, ਸਾਡੀ ਪਿਛਲੇ ਐਪੀਸੋਡ ਵਿੱਚ ਗੱਲ ਹੋ ਰਹੀ ਸੀ, ਜੋ ਇਹ ਸਾਰੇ ਮੈਂਬਰ ਪਾਰਲੀਮੈਂਟ ਐਂਡ ਪੋਲੀਟੀਸ਼ੀਅਨਸ ਹਨ, ਇਹਨਾਂ ਦੇ ਸਿਗਨੇਚਰ, ਇਹਨਾਂ ਦੀ ਸਟੈਂਪਸ ਤਾਂ ਜ਼ਰੂਰ ਇਹਨਾਂ ਬਿੱਲਾਂ 'ਤੇ ਲੱਗੀਆਂ ਹੋਈਆਂ, ਬਟ ਇਹਨਾਂ ਨੇ ਸਾਰਿਆਂ ਨੇ ਤਾਂ ਬਿੱਲ ਪੜ੍ਹੇ ਵੀ ਨਹੀਂ ਹੈਗੇ, ਬਟ ਤੁਸੀਂ ਪੜ੍ਹਿਆ, ਤੁਸੀਂ ਇਹ ਆਰਡੀਨੈਂਸਿਸ ਨੂੰ ਵੀ ਪੜ੍ਹਿਆ, ਤੁਸੀਂ ਇਹਨਾਂ ਬਿੱਲਾਂ ਨੂੰ ਵੀ ਪੜ੍ਹਿਆ, ਤੁਸੀਂ ਬਰੀਕੀ ਨਾਲ ਇਹਨਾਂ ਨੂੰ ਦੇਖਿਆ, ਸਮਝਿਆ, ਐਂਡ ਤਦ ਤੁਸੀਂ ਸਾਡੇ ਨਾਲ ਇਹਨਾਂ ਦੀ ਗੱਲ ਕਰ ਰਹੇ ਹੋ। ਸਰ, ਇਸ ਐਪੀਸੋਡ ਦੇ ਵਿੱਚ ਮੈਂ ਗੱਲ ਕਰਨਾ ਚਾਹਾਂਗੀ ਦ ਫਾਰਮਰਸ ਪ੍ਰੋਡਿਊਸ ਟ੍ਰੇਡ ਐਂਡ ਕਾਮਰਸ ਪ੍ਰਮੋਸ਼ਨ ਐਂਡ ਫੈਸਿਲੀਟੇਸ਼ਨ ਐਕਟ, ਜੋ ਇਨ ਤਿੰਨ ਬਿੱਲਾਂ ਦੇ ਵਿੱਚੋਂ ਇੱਕ ਹੈਗਾ, ਇਹ ਆਪਾਂ ਕਹਿ ਸਕਦੇ ਹਾਂ ਟ੍ਰੇਡ ਵਾਲਾ ਐਕਟ ਹੈ, ਇਹਦੇ ਬਾਰੇ ਥੋੜ੍ਹੀ ਗਹਿਰਾਈ ਦੇ ਵਿੱਚ ਗੱਲ ਕਰਦੇ ਹਾਂ। ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਐਕਟ ਦੇ ਰਾਹੀਂ, ਦੇਖੋ ਜੀ, ਜਿੱਥੇ ਕਿਸਾਨ ਸਿਰਫ ਆਪਣੀ ਮੰਡੀ ਵਿੱਚ ਜਾ ਕੇ ਆਪਣਾ ਸਮਾਨ ਵੇਚਦਾ ਸੀ, ਹੁਣ ਕਿਸਾਨ ਦੇ ਕੋਲ ਪੂਰੀ ਦੁਨੀਆ ਖੁੱਲ੍ਹੀ ਹੈ, ਉਹ ਗਵਾਂਢੀ ਸਟੇਟ ਵਿੱਚ ਜਾ ਸਕਦਾ ਹੈ, ਉਹ ਕਿਸੇ ਹੋਰ ਸ਼ਹਿਰ ਵਿੱਚ ਜਾ ਸਕਦਾ ਹੈ, ਉਹ ਇੰਟਰਨੈਸ਼ਨਲੀ ਵੀ ਆਪਣਾ ਪ੍ਰੋਡਿਊਸ ਵੇਚ ਸਕਦਾ ਹੈ। ਇਨਫੈਕਟ ਅਗਰ ਤੁਸੀਂ ਆਪਣੇ ਫੋਨ 'ਤੇ ਕੋਈ ਐਪ ਡਾਊਨਲੋਡ ਕਰ ਲਓ, ਤੁਸੀਂ ਫੋਨ 'ਤੇ ਵੀ ਮਾਰਕੀਟ ਪਲੇਸ ਵੇਚ ਸਕਦੇ ਹੋ, ਵਿੱਚ ਥਿਓਰੈਟਿਕਲੀ ਗੱਲਾਂ ਦੇ ਵਿੱਚ ਇਹ ਚੀਜ਼ ਬਹੁਤ, ਜਿੱਦਾਂ ਤੁਸੀਂ ਕਿਹਾ, ਸੋਹਣੀ ਲੱਗਦੀ ਹੈ, ਬਟ ਇਹਦੀ ਸੱਚਾਈ ਕੀ ਹੈਗੀ ਕਿ ਲੀਗਲ ਪ੍ਰੋਵਿਜ਼ਨਸ ਇਸ ਬਿੱਲ ਦੇ ਵਿੱਚ ਹਨ ਜੋ ਕਿਸਾਨ ਨੂੰ ਇਹ ਚੀਜ਼ ਦੇ ਲਈ ਕਾਬਿਲ ਬਣਾਉਂਦੀਆਂ, ਐਂਡ ਅਗਰ ਆਪਾਂ ਕਾਬਲੀਅਤ ਦੀ ਗੱਲ ਕਰ ਰਹੇ ਹਾਂ, ਇੱਕ ਛੋਟਾ ਕਿਸਾਨ ਇੰਨੇ ਵੱਡੇ ਲੈਵਲ 'ਤੇ ਜਾ ਕੇ ਮਾਰਕੀਟ ਪਲੇਸ ਵਿੱਚ ਆਪਣਾ ਪ੍ਰੋਡਿਊਸ ਵੇਚਣ ਦੀ ਕੋਸ਼ਿਸ਼ ਕਰੇ, ਇਜ਼ ਦੈਟ ਈਵਨ ਪ੍ਰੈਕਟੀਕਲ? ਇੱਕ ਛੋਟਾ ਕਿਸਾਨ ਇਹ ਕਰ ਵੀ ਸਕਦਾ ਹੈ? ਅਸ਼ਮਿਤਾ ਜੀ, ਗੱਲ ਇਹ ਹੈ, ਇਹਦੇ 'ਚ ਇਹੋ ਉਹਨਾਂ ਨੇ ਸਿਮੀਲਰਲੀ ਇਸ ਬਿੱਲਾਂ ਨਾਲ ਵੀ ਬੜਾ ਸੋਹਣਾ ਰੱਖਿਆ, ਕਿਸਾਨ ਦੀ ਪ੍ਰਮੋਸ਼ਨ ਵੀ ਕਰਨੀ ਹੈ ਟ੍ਰੇਡ ਅਤੇ ਕਮਰਸ ਦੀ, ਅਤੇ ਫੈਸਿਲੀਟੇਸ਼ਨ ਵੀ ਕਰਨੀ ਹੈ, ਉਹਨੂੰ ਸੁਵਿਧਾਵਾਂ ਵੀ ਦੇਣੀਆਂ ਨੇ ਉਸ ਮਾਰਕੀਟ ਦੇ ਅੰਦਰ, ਨਾ ਤਾਂ ਪ੍ਰਮੋਸ਼ਨ ਕਰਦਾ ਨਾ ਇਹ ਫੈਸਿਲੀਟੇਸ਼ਨ ਕਰਦਾ। ਅਤੇ ਟ੍ਰੇਡ ਐਂਡ ਕਮਰਸ ਪ੍ਰੋਡਿਊਸ ਦਾ ਮੈਂ ਪਹਿਲਾਂ ਕਹਿ ਕੇ ਹਟਿਆ, ਟ੍ਰੇਡ ਐਂਡ ਕਮਰਸ ਪ੍ਰੋਡਿਊਸ 'ਚ ਪਹਿਲੇ ਵਾਰੀ ਇੰਟਰੋਡਿਊਸ ਹੋਇਆ, ਖੇਤੀ ਇੱਕ ਇਸ ਤਰ੍ਹਾਂ ਦਾ ਧੰਦਾ ਸੀ ਜਿਹੜਾ ਲੋਕਾਂ ਦੀ ਜੀਵਨ ਜਾਚ ਸੀ, ਕਮਰਸ ਦਾ ਬਣਾ ਦੇਣਾ ਇਸਨੂੰ ਉਹਨਾਂ ਨੇ ਆਪਣੇ ਇੰਟਰਸਟ ਲਈ ਬਣਾਇਆ, ਕਿਉਂਕਿ ਜਦੋਂ ਤੱਕ ਉਹ ਕਮਰਸ ਨਹੀਂ ਬਣਾਉਂਦੇ ਤਾਂ ਉਸ ਤਰ੍ਹਾਂ ਇਹਦੇ ਅੰਦਰ ਇੰਟਰਫੇਅਰ ਨਹੀਂ ਕਰ ਸਕਦੇ ਜਿਸ ਤਰ੍ਹਾਂ ਉਹ ਕਰਨਾ ਚਾਹੁੰਦੇ ਹੈ, ਜਿਵੇਂ ਇਹਦੇ 'ਚ ਉਹ ਮੁਨਾਫੇ ਕਮਾਉਣਾ ਚਾਹੁੰਦੇ ਹੈ। ਇਹ ਐਕਟ ਦੇ ਅੰਦਰ ਜਿਹੜੀ ਮੇਨ ਤੌਰ 'ਤੇ ਉਹਨਾਂ ਦੀ ਧਮਾਈ ਜਾ ਰਹੀ ਹੈ ਕਿ ਅਸੀਂ ਕਿਸਾਨ ਲਈ ਮੰਡੀ ਖੋਲ੍ਹਦੀ ਹੈ, ਕਿਸਾਨ ਨੂੰ ਹੋਰ ਕੀ ਚਾਹੀਦਾ, ਉਹ ਆਪਣੀ ਫਸਲ ਜਾ ਕੇ ਕੇਰਲਾ 'ਚ ਵੇਚ ਦੇਵੇ, ਮਹਾਰਾਸ਼ਟਰ 'ਚ ਵੇਚ ਦੇਵੇ, ਜਿੱਥੇ ਮਰਜ਼ੀ ਲੈ ਜਾਵੇ ਆਪਣੀ ਫਸਲ। ਜਦੋਂ ਡਿਫਾਈਨ ਕੀਤਾ ਉਹਨਾਂ ਨੇ ਇਹਦੇ ਅੰਦਰ, ਡੈਫੀਨੇਸ਼ਨਸ ਹੁੰਦੀਆਂ ਪਹਿਲਾਂ ਐਕਟ ਦੇ ਅੰਦਰ, ਡਿਫਾਈਨ ਦੇ ਅੰਦਰ ਉਹਨਾਂ ਨੇ ਇੰਟਰਸਟੇਟ ਟ੍ਰੇਡ ਅਤੇ ਇੰਟਰਾਸਟੇਟ ਟ੍ਰੇਡ ਡਿਫਾਈਨ ਕੀਤਾ। ਜਦੋਂ ਇੰਟਰਸਟੇਟ ਟ੍ਰੇਡ ਡਿਫਾਈਨ ਕਰ ਰਹੇ ਆ, ਉਹ ਕਹਿੰਦੇ ਆ ਉਹਦੇ 'ਚ ਵੀ ਇੱਕ ਕੋਈ ਟ੍ਰੇਡਰ ਇੱਕ ਸਟੇਟ ਦਾ ਉਸ ਸਟੇਟ 'ਚੋਂ ਖਰੀਦ ਕੇ ਦੂਜੇ ਸਟੇਟ 'ਚ ਜਾ ਕੇ ਕਿਤੇ ਵੇਚ ਸਕਦਾ ਹੈ, ਉਹ ਇੰਟਰਸਟੇਟ ਟ੍ਰੇਡ ਹੈ, ਟ੍ਰੇਡਰ ਉਹਨਾਂ ਨੇ ਵਰਡ ਯੂਜ਼ ਕੀਤਾ। ਜਿਹੜਾ ਇੰਟਰਸਟੇਟ ਟ੍ਰੇਡ ਹੈ, ਉਹਨਾਂ ਨੇ ਕਿਹਾ ਕਿ ਇੱਕ ਸਟੇਟ ਦਾ ਟ੍ਰੇਡਰ ਉਸੇ ਸਟੇਟ 'ਚ ਇੱਕ ਥਾਂ ਤੋਂ ਜਾ ਕੇ ਦੂਜੀ ਥਾਂ 'ਤੇ ਵੇਚ ਸਕਦਾ,
दो डेफिनेशन ना ये उहदे अंदर कितने भी किसान वर्ड नहीं है जी भी किसान ट्रेडर के तौर पर कितने जाके बेच सकता इंटर स्टेट ट्रेड तो इंटर स्टेट ट्रेड के अंदर ट्रेडर ही उन्होंने लफ्ज यूज किया कोई किसान का मीनिंग दे भाई भी उन्होंने यह बिल जी मार्केट है ट्रेडर्स लिए खोली है किसान लिए नहीं खोली किसान लिए पहला ही खोली है किसान कौन बिल्कुल रोकता है कि जो कोई हिमाचल का किसान फ्रूट पैदा कर रहा है महाराष्ट्र से बेचा वे कोई नहीं रोकता जे बंबे के किन्ने हिस्से संतरा पैदा हो रहा है उत्थों का किसान चक के इतने आके बेच दे उन्होंने कोई नहीं रोकता कोई पाबंदी नहीं है ये तो पहला ही खुला वे मतलब एक भुलेखा पाने क्योंकि ट्रेडर से पाबंदी सी ट्रेडर खुल दी है इस एक्ट के तहत किसान के नाते मतलब बिल्कुल मतलब गल कोई होर है मंतव उन्होंने तो उन्होंने पेश किसी होर तरह कर रहे पेशकारी उन्होंने जी होर तरह की सर, अगर आप दूजी ट्रेड एरिया की गल करिए, तुसी ट्रेड बारे कह रहे हो कि बिल तो बिल्कुल ट्रेडर्स दे हक दे विच हैगा, एंड वंस अगेन थोड़ी चलाकी जी कीती है एदे नां दे नाल। बट अगर आप ट्रेड एरिया की गल करिए सिंपल शब्दों विच, इस बिल दे मुताबिक जो ट्रेड एरिया है वो किस तरह डिफाइन किया गया है? इस बिल के अंदर उन्होंने ट्रेड एरिया जो डिफाइन किया है वो मार्केट कमेटी के जोड़े यार्ड हैं एपीएमसी एक्ट के तहत जोड़े बने हैं वो यार्ड छड़ के सारा ही ट्रेड एरिया बन गया ट्रेड एरिया वो बन गया जितों फसल चक्की जानी है जी ट्रेड एरिया वो बन गया जो प्रोसैसर है फूड का जो फूड का प्रोसैसर है हम असी गन्ना दें वो चीनी मिला मतलब पैदा कर रहा असी जी टमाटर दें वो सॉस पैदा कर रहा असी जो दें मतलब चावल दन जीरी दें वो चावल वे बना रहा असी आलू दें चिप्स बना रहा दैट तो प्रोसैसर है वो प्रोसैसिंग के सारे यूनिट है ट्रेड एरिया किसान के खेत तो लैके प्रोसैसिंग के यूनिट होलसेलर जोड़ा है जिते जो सारा सिस्टम है होलसेल का वो ट्रेड एरिया मतलब जोड़े सिलोस है जोड़े हाँ बनाए जी हैं व्डे सिलोस वो सारे ट्रेड एरिया बन गए जिमें अडानी है अडानी ने नियर अबाउट 60 लाख टन का सिलो बना लिया जो 5 साल तो लगे हुए बना क्योंकि तैयारी लंबे समय तो कर रहे हैं इस बिजनेस हथियाने की वो सारा ट्रेड एरिया पंजाब की जे जमीन की गल करा पंजाब की टोटल लैंड 42,83,000 हैक्टेयर जो तुम हैक्टेयर कन्वर्ट करते हो एकड़ा च तो 99 लाख एकड़ यह बनती है लगभग मतलब तुम लाओ 1 करोड़ एकड़ के नियर अबाउट पंजाब को जमीन है हूँ मैं तुम्हें सिंपल शब्द समझाने की कोशिश करा कि यह मेरा एरिया जो टेबल है जो मेरे मूहरे पिया ये पंजाब की एग्रीकल्चर लैंड है जी उन्होंने कहता ये सारे ही एक्सेप्ट मार्केट कमेटी के यार्ड सारा ट्रेड एरिया मार्केट कमेटी के ट्रेड एरिया जो डिफाइन किया उन्होंने सारा कुछ ही आ गया किसान का घर जो खेत है जो किसान घरों भी फसल चुका रहा किसान का घर भी ट्रेड एरिया बन गया अपना खेत चो लिया के घरे जी रख लेंगे जो घरों से कर फार्म गेट जोड़ा है वो ट्रेड एरिया मतलब यदा मतलब हर खेत जो ट्रेड एरिया बन गया एक्सेप्ट एएमसी यार्ड्स एपीएमसी यार्ड्स जी एपीएमसी यार्ड्स पंजाब 653 मार्केट कमेटियां टोटल 653 मार्केट कमेटियां दे किसी को एक यार्ड है उन्होंने यार्ड बनाए हुए मंडी का सिस्टम पंजाब और हरियाणा का बेस्ट है पूरे एशिया जी वन ऑफ द बेस्ट इन द वर्ल्ड जी ते उत्थे जिहड़ी गवर्नमेंट है गवर्नमेंट ने मतलब यार्ड बनाए हुए हैं जी मार्केटिंग का सारा सिस्टम जिहड़ा है ट्रेड का एदा खेती का खेती प्रोड्यूस का जी वो सारा उन्हां यार्डां च है जिहड़े गवर्नमेंट ने बनाए हुए है चाहे वो आढ़तियां दे फड़ है मंडियां उन्हां नोटिफाई कीतियां हुईयां एक मार्केट कमेटी को किसी को एक यार्ड है किसी को दो यार्ड है किसी को तीन यार्ड है जे आप मैक्सीम ला लीए 153 मार्केट जी कमेटियां 153 को तीन ला लीए तो तीन दे नाल नियर अबाउट 500 तो घट बनता है जरा जो मार्केट कमेटी के यार्ड है पंजाब के अंदर जी तुम 700 लाओ होर रहते हो ना जी एक कोई कोई जो ट्रेड एरिया यार्ड है वह कोई 2 एकड़ का कोई 3 एकड़ का कोई 5 एकड़ ला लो तुम 7, 5, 3500 एकड़ टोटल लैंड स्टेट को रह जानी है जो जिथे स्टेट ने ट्रेड करना बाकी 42,83,000 हैक्टेयर चो या 1 लाख एकड़ चो मतलब तुम लाओ 35,000 एकड़ स्टेट को बाकी उन्होंने ट्रेड एरिया बन गया सारा छड़ा की है किसी को तो सारा ही टोटल का टोटल स्टेट का एरिया सारा उन्होंने ट्रेड एरिया बना के आउट करता सरकार से मार्केट कमेटी के जाकर
ਸੈਕੰਡ ਕੁਐਸਚਨ ਇਹਦੇ ਅੰਦਰ ਵੀ ਇੱਥੇ ਇਹ ਮਾਰਕੀਟ ਕਮੇਟੀਆਂ ਦਾ ਯਾਰਡ ਉਸ ਵੇਲੇ ਸਕਸੈਸਫੁਲ ਹੈ ਜੇ ਇੱਥੇ ਕਿਉਂਕਿ ਐਫ ਸੀ ਆਈ ਖਰੀਦ ਕਰਦੀ ਹੈ ਦੋ ਦੋ ਫਸਲਾਂ ਦੀ ਖਰੀਦ ਹੁੰਦੀ ਹੈ ਐਫ ਸੀ ਆਈ ਜਿਹੜੀ ਕਰ ਜਿਹੜੀ ਮੇਜਰ ਫਸਲ ਆ ਉਹ ਹੈਗੀ ਕਣਕ ਅਤੇ ਜੀਰੀ ਝੋਨਾ ਐਮ ਐਸ ਪੀ ਵੀ ਇਹਨਾਂ ਦੀ ਵੀ ਹੈ ਜੀ ਹੁਣ ਜਦੋਂ ਇਹ ਬਣਾਤਾ ਟ੍ਰੇਡ ਏਰੀਆ ਉਹਨਾਂ ਨੇ ਮਾਰਕੀਟ ਕਿਸੇ ਹੋਰ ਨੇ ਸਾਂਭ ਲਈ ਉਹਨੂੰ ਸਿਰਫ ਪੈਨ ਕਾਰਡ ਚਾਹੀਦਾ ਹੋਰ ਕੁਛ ਨਹੀਂ ਚਾਹੀਦਾ ਕੋਈ ਲਾਇਸੈਂਸ ਨਹੀਂ ਚਾਹੀਦਾ ਜੇ ਉਹਦੇ ਕੋਲ ਪੈਨ ਕਾਰਡ ਆ ਹੀ ਕੈਨ ਟ੍ਰੇਡ ਇਸ ਖੇਤੀ ਦੇ ਵੇਟ ਅੰਦਰ ਵੇਟ ਉਹਦੇ ਪੌਜ਼ ਅੰਦਰ ਪੌਜ਼ ਪੌਜ਼ ਸਰ ਸਰ ਤੁਸੀਂ ਇੱਥੇ ਕਿਹਾ ਕਿ ਇਹ ਟ੍ਰੇਡਰ ਨੂੰ ਕੋਈ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ ਸੋ ਯੂ ਆਰ ਸੇਇੰਗ ਕਿ ਇਹ ਜੋ ਬਿੱਲ ਹੈਗਾ ਇਸ ਬਿੱਲ ਦੇ ਮੁਤਾਬਿਕ ਗਵਰਨਮੈਂਟ ਵੱਲੋਂ ਇਸ ਟ੍ਰੇਡ ਦੇ ਵਿੱਚ ਸ਼ਾਮਿਲ ਹੋਣ ਲਈ ਕੋਈ ਅਫੀਸ਼ੀਅਲ ਤੁਹਾਨੂੰ ਲਾਇਸੈਂਸ ਕੋਈ ਕੁਝ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਅਫੀਸ਼ੀਅਲ ਡੈਜ਼ਿਗਨੇਸ਼ਨ ਦੀ ਲੋੜ ਨਹੀਂ ਹੈਗੀ ਉਹਨਾਂ ਨੇ ਜਿਹੜਾ ਟ੍ਰੇਡ ਕਰਨ ਲਈ ਟ੍ਰੇਡ ਨੂੰ ਦਿੱਤਾ ਹੈ ਉਹਦੇ ਕੋਲ ਸਿਰਫ ਪੈਨ ਕਾਰਡ ਚਾਹੀਦਾ ਬਸ ਨਥਿੰਗ ਜੀ ਜੇ ਉਹਦੇ ਕੋਲ ਪੈਨ ਕਾਰਡ ਹੈ ਤਾਂ ਉਹਦੇ ਕੋਲ ਆਧਾਰ ਕਾਰਡ ਵੀ ਹੈ ਨਹੀਂ ਮਤਲਬ ਉਹ ਪਤਾ ਨਹੀਂ ਮਤਲਬ ਜਿਹੜਾ ਵੀ ਇੰਡੀਆ ਦਾ ਸ਼ਹਿਰੀ ਵੀ ਹੈ ਕਿ ਨਹੀਂ ਉਹ ਵੀ ਕੰਡੀਸ਼ਨ ਨਹੀਂ ਹੈ ਉਹਦੇ ਨਾਲ ਜੇ ਜੇ ਪੈਨ ਕਾਰਡ ਹੈ ਤਾਂ ਉਹ ਪੈਨ ਕਾਰਡ ਦੇ ਆਧਾਰ ਤੇ ਹੀ ਟ੍ਰੇਡ ਕਰ ਸਕਦਾ ਕਿਤੇ ਵੀ ਕਰ ਸਕਦਾ ਥਰੂ ਆਊਟ ਇੰਡੀਆ ਉਹਦੇ 'ਤੇ ਕੋਈ ਪਾਬੰਦੀ ਨਹੀਂ ਹੈ ਜਿਹੜਾ ਸਰ ਸਰ ਇੱਥੇ ਸਾਨੂੰ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ ਬਟ ਇਸ ਮੁੱਦੇ ਤੇ ਇਸ ਪੁਆਇੰਟ ਤੇ ਮੇਰੇ ਕੋਲ ਹੋਰ ਬਹੁਤ ਜ਼ਿਆਦਾ ਸਵਾਲ ਹਨ ਤੁਹਾਡੇ ਲਈ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ ਬ੍ਰੇਕ ਬਾਤ ਤੋਂ ਬਾਅਦ ਗੱਲ ਕਰੋ ਕਰਦੇ ਹਾਂ ਆਈਲ ਟ੍ਰਾਈ ਟੂ ਆਨਸਰ ਦ ਜੀ ਕੁਐਸਚਨਸ ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ ਗੱਲ ਹੋ ਰਹੀ ਹੈ ਜੋਗਿੰਦਰ ਸਿੰਘ ਜਿੰਦੂ ਜੀ ਨਾਲ ਐਡਵੋਕੇਟ ਡਿਸਟ੍ਰਿਕਟ ਕੋਰਟ ਪਟਿਆਲਾ ਤੋਂ ਸਾਡੇ ਨਾਲ ਜੁੜੇ ਹਨ ਇੰਡੀਆ ਤੋਂ ਜੋਗਿੰਦਰ ਜੀ ਇੱਕ ਵਾਰੀ ਫਿਰ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਫਾਰਮਰਸ ਪ੍ਰੋਡਿਊਸ ਟ੍ਰੇਡ ਐਂਡ ਕਾਮਰਸ ਐਕਟ ਦੀ ਗੱਲ ਹੋ ਰਹੀ ਹੈ ਤੁਸੀਂ ਸਾਨੂੰ ਦੱਸ ਰਹੇ ਸੀ ਇਹ ਜੋ ਟ੍ਰੇਡਰ ਦਾ ਏਰੀਆ ਬਣ ਗਿਆ ਇਸ ਐਕਟ ਦੇ ਵਿੱਚ ਇਹਦੇ ਵਿੱਚ ਟ੍ਰੇਡਰ ਹੋਣ ਲਈ ਤੁਹਾਨੂੰ ਕੋਈ ਲਾਇਸੈਂਸ ਦੀ ਲੋੜ ਨਹੀਂ ਤੁਹਾਨੂੰ ਭਾਰਤ ਦਾ ਨਿਵਾਸੀ ਹੋਣ ਦੀ ਵੀ ਲੋੜ ਨਹੀਂ ਹੈ ਕੋਈ ਆਧਾਰ ਕਾਰਡ ਦੀ ਲੋੜ ਨਹੀਂ ਹੈ ਇਹ ਕਾਫੀ ਗ੍ਰੇ ਏਰੀਆ ਇੱਕ ਕਿਸਮ ਦਾ ਕ੍ਰੀਏਟ ਕਰ ਦਿੰਦੀ ਹੈ ਸਰ ਇਸ ਬਿੱਲ ਨੂੰ ਲੈ ਕੇ ਖਾਸ ਕਰਕੇ ਐਮ ਐਸ ਪੀ ਦੇ ਬਾਰੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਪ੍ਰੋ ਐਂਡ ਕੌਨਸ ਐਮ ਐਸ ਪੀ ਨੂੰ ਲੈ ਕੇ ਬਟ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ ਤੁਸੀਂ ਇਨ ਬਿੱਲਸ ਨੂੰ ਪੜ੍ਹਿਆ ਹੈ ਸਮਝਿਆ ਤੁਸੀਂ ਇਹਨਾਂ ਦੀ ਜਾਣਕਾਰੀ ਸਾਡੇ ਨਾਲ ਸ਼ੇਅਰ ਕਰ ਰਹੇ ਹੋ ਕੋਈ ਗਾਰੰਟੀ ਮਿਨੀਮਮ ਸਪੋਰਟ ਪ੍ਰਾਈਸ ਜੋ ਇਸ ਐਕਟ ਵਿੱਚ ਸ਼ਾਮਿਲ ਹੈਗੀ ਖਾਸ ਕਰਕੇ ਐਗਰੀਕਲਚਰ ਪ੍ਰੋਡਿਊਸ ਨੂੰ ਲੈ ਕੇ ਜਿੱਥੇ ਐਮ ਐਸ ਪੀ ਦੀ ਪੋਜੀਸ਼ਨ ਹੈ ਸਾਨੂੰ ਸੁਣਨ ਨੂੰ ਮਿਲ ਰਿਹਾ ਬਾਰ ਬਾਰ ਸਰਕਾਰ ਵੱਲੋਂ ਨਰਿੰਦਰ ਤੋਮਰ ਨੇ ਵੀ ਇੱਕ ਨਵੀਂ ਸਟੇਟਮੈਂਟ ਦਿੱਤੀ ਕਿ ਦੇਖੋ ਜੀ ਤੁਹਾਡੀ ਐਮ ਐਸ ਪੀ ਰਹੂਗੀ ਤੁਹਾਡੀ ਐਮ ਐਸ ਪੀ ਨੂੰ ਕੋਈ ਨਹੀਂ ਛੇੜ ਰਿਹਾ ਬਟ ਬਿੱਲ ਵਿੱਚ ਆਖਿਰਕਾਰ ਲਿਖਿਆ ਕੀ ਹੈ ਐਮ ਐਸ ਪੀ ਨੂੰ ਲੈ ਕੇ ਬਿੱਲ 'ਚ ਕੀ ਪੋਜੀਸ਼ਨ ਹੈ ਅਤੇ ਇਹਦੀ ਇੰਪਲੀਮੈਂਟੇਸ਼ਨ ਤੁਹਾਡੇ ਖਿਆਲ 'ਚ ਕਿਸ ਤਰ੍ਹਾਂ ਹੋ ਸਕਦੀ ਹੈ ਅਸ਼ਮਿਤਾ ਜੀ ਗੱਲ ਇਹ ਹੈ ਵੀ ਸਾਰੇ ਬਿੱਲ 'ਚ ਟੋਟਲ ਟੋਟਲ ਦੇ ਟੋਟਲ ਜਿੰਨੇ ਬਿੱਲ ਹੈ ਟ੍ਰੇਡ ਐਂਡ ਕਮਰਸ 'ਚ ਵੀ ਨਹੀਂ ਹੈ ਅਤੇ ਐਗਰੀਮੈਂਟ ਦੇ ਬਿੱਲ 'ਚ ਵੀ ਨਹੀਂ ਹੈ ਐਮ ਐਸ ਪੀ ਵਰਡ ਹੀ ਹੈ ਅੱਛਾ ਜੀ ਕਿਤੇ ਐਮ ਐਸ ਪੀ ਸ਼ਬਦ ਨਹੀਂ ਹੈ ਇਹਨਾਂ 'ਚ ਐਮ ਐਸ ਪੀ ਹਾਂ ਕਿਸਾਨ ਨੇ ਬੜੀ ਲੰਬੀ ਜੱਦੋਜਹਿਦ ਤੋਂ ਬਾਅਦ ਲਈ ਹੈ ਐਮ ਐਸ ਪੀ 23 ਚੀਜ਼ਾਂ ਦੀ ਐਮ ਐਸ ਪੀ ਹੈ 23 ਚੀਜ਼ਾਂ ਤੋਂ ਜਿਹੜੀ ਇਫੈਕਟਿਵ ਹੈ ਉਹ ਸਿਰਫ ਦੋ ਚੀਜ਼ਾਂ ਦੀ ਹੈ ਦੋ ਚੀਜ਼ਾਂ ਦੀ ਵੀ ਦੋ ਸਟੇਟ 'ਚ ਕਿਉਂਕਿ ਐਮ ਐਸ ਪੀ ਦਾ ਮਤਲਬ ਹੈ ਕਣਕ ਦੀ ਹੈ ਅਤੇ ਝੋਨੇ ਦੀ ਐਮ ਐਸ ਪੀ ਇਫੈਕਟਿਵ ਹੈ ਹੁਣ ਮੱਕੀ ਦੀ ਐਮ ਐਸ ਪੀ ਸੀ ਐਮ ਐਸ ਪੀ ਦਾ ਮਾਨਾ ਉਸ ਵੇਲੇ ਹੈ ਜਦੋਂ ਮਾਰਕੀਟ ਦੇ ਅੰਦਰ ਸਰਕਾਰ ਜਿਹੜੀ ਹੈ ਖਰੀਦਦਾਰ ਹੈਗੀ ਹੈ ਜੀ ਜਾਂ ਸਰਕਾਰ ਦੀ ਏਜੰਸੀਜ਼ ਖਰੀਦਦਾਰ ਹੈਗੀਆਂ ਸਾਡੇ ਪੰਜ ਏਜੰਸੀਜ਼ ਹੈ ਪੰਜਾਬ ਦੀਆਂ ਫੂਡ ਦੀ ਜਿਹੜੀ ਖਰੀਦ ਦੇ ਪ੍ਰੋਸੈਸ 'ਚ ਜੁੜੀਆਂ ਹੋਈਆਂ ਸਟੋਰੇਜ ਔਰ ਖਰੀਦ ਦੇ ਪ੍ਰੋਸੈਸ 'ਚ ਖਰੀਦੀਆਂ ਉਹ ਐਫ ਸੀ ਆਈ ਦੇ ਬਿਹਾਫ ਤੇ ਹੈ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਬਿਹਾਫ ਤੇ ਪੈਸਾ ਸਾਰਾ ਫੂਡ ਕਾਰਪੋਰੇਸ਼ਨ ਆਫ ਇੰਡੀਆ ਦਿੰਦੀ ਹੈ ਅਤੇ ਇਹ ਮੈਨੇਜ ਕਰਦੀਆਂ ਉਹਨਾਂ ਦੇ ਸਰਕਾਰ ਤੇ ਖਰੀਦ ਔਰ ਸਟੋਰੇਜ ਪੰਜਾਬ ਦੀਆਂ ਏਜੰਸੀਆਂ ਜਿਹੜੀਆਂ ਜਿਨ੍ਹਾਂ 'ਚ ਪਨਸਫ ਹੈ ਫੂਡ ਐਂਡ ਸਪਲਾਈ ਹੈ ਸਿਵਲ ਸਪਲਾਈ ਹੈ ਮਤਲਬ ਸਿਵਲ ਸਪਲਾਈ ਪਨਸਫ ਹੀ ਹੈ ਮੈਂ ਦੁਬਾਰਾ ਉਹਨੂੰ ਰਿਪੀਟ ਕਰ ਗਿਆ ਪੰਜਾਬ ਸਟੇਟ ਸਿਵਲ ਸਪਲਾਈ ਕਾਰਪੋਰੇਸ਼ਨ ਪਨਸਫ ਨੂੰ ਛੋਟਾ ਨਾਂ ਆਦਾ ਜਿਹੜਾ ਅਤੇ ਉਸ ਤੋਂ ਬਾਅਦ ਮਾਰਕਫੈੱਡ ਹੈ ਉਸ ਤੋਂ ਬਾਅਦ ਪਨਗ੍ਰੇਨ ਹੈ ਉਸ ਤੋਂ ਬਾਅਦ ਹਾਊਸਫੈੱਡ ਹੈ ਇਹ ਪੰਜੇ ਏਜੰਸੀਆਂ ਆਪਣੇ ਲੈਵਲ ਤੇ ਕੋਈ ਖਰੀਦ ਨਹੀਂ ਕਰਦੀਆਂ ਕੋਈ ਵੀ ਇੱਕ ਨਵਾਂ ਪੈਸਾ ਵੀ ਇਹਨਾਂ ਦੀ ਖਰੀਦ ਤੇ ਇਨਵੈਸਟ ਨਹੀਂ ਕਰਦੀਆਂ ਇਹ ਐਫ ਸੀ ਆਈ ਦੇ ਬਿਹਾਫ ਤੇ ਖਰੀਦ ਕਰਕੇ ਸਟੋਰ ਕਰਦੀਆਂ ਹੁਣ ਹੋਣਾ ਕੀ ਹੈ ਮਾਰਕੀਟ ਤੁਸੀਂ ਛੱਡਤੀ ਖੁੱਲ੍ਹੀ ਉਹਨਾਂ ਲੋਕਾਂ ਦੇ ਸਾਰੇ ਛੱਡਤੀ ਵੀ ਮਾਰਕੀਟ ਦੇ ਅੰਦਰ ਤੁਸੀਂ ਜਾਓ ਇਹ ਤੁਹਾਡੀ ਤੁਹਾਡੀ ਇੱਛਾ ਹੈ ਨੋ ਨੋ ਐਮ ਐਸ ਪੀ ਕਿਸ ਰੇਟ 'ਤੇ ਤੁਸੀਂ ਐਗਰੀਮੈਂਟ ਕਰਨੇ ਆ ਕਿਸਾਨ ਨਾਲ ਅਤੇ ਜਦੋਂ ਕੋਈ ਬਣਦਾ
ਐਕਟ ਬਣਦਾ, ਲਾਅ ਬਣਦਾ, ਉਹਦੇ ਦੋ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ। ਇੱਕ ਤਾਂ ਜਿਹਦੇ ਲਈ ਬਣ ਰਿਹਾ, ਇੱਕ ਕੰਜ਼ੂਮਰ, ਕੰਜ਼ੂਮਰ ਦਾ ਧਿਆਨ ਰੱਖਿਆ ਜਾਣਾ ਬਹੁਤ ਜ਼ਰੂਰੀ ਹੈ। ਕੰਜ਼ੂਮਰ ਦੇ ਧਿਆਨ, ਜੇ ਤੁਸੀਂ ਕੰਜ਼ੂਮਰ ਦਾ ਧਿਆਨ ਨਹੀਂ ਰੱਖੋਗੇ ਦੈਨ ਤੁਸੀਂ ਇੱਕ ਬਹੁਤ ਵੱਡਾ ਕੋਈ ਜਾਲਮਾਨਾ ਲਾ ਬਣਾ ਰਹੇ ਹੋ। ਇਹਦੇ 'ਚ ਦੋਵਾਂ ਦਾ ਹੀ ਧਿਆਨ ਨਹੀਂ ਰੱਖੋਗੇ, ਦੋਨਾਂ ਦੇ ਹੀ ਇੰਟਰਸਟ ਦੇ ਅਗੇਂਸਟ ਹੈ ਇਹ ਇੰਟਰਸਟ, ਕਿਸਾਨ ਦੇ ਇੰਟਰਸਟ ਦੇ ਅਗੇਂਸਟ ਹੈ, ਕੰਜ਼ੂਮਰ ਦੇ ਇੰਟਰਸਟ ਦੇ ਅਗੇਂਸਟ ਹੈ। ਤਾਂ ਜਦੋਂ FCI ਮਾਰਕੀਟ 'ਚੋਂ ਨਿਕਲ ਗਈ, ਮੰਨ ਲਓ ਹੁਣ ਗੱਲ ਚੱਲ ਰਹੀ ਹੈ ਵੀ ਅਸੀਂ MSP ਦੀ ਕਿਸਾਨ ਯੂਨੀਅਨ ਨਾਲ ਕਿ ਅਸੀਂ MSP ਦੀ ਗਰੰਟੀ ਕਰ ਦਿੰਦੇ ਹਾਂ, ਕਹਿ ਦਿੰਦੇ ਹਾਂ ਵੀ MSP ਰਹੂਗੀ, ਰੱਖ ਲੈਣਗੇ MSP, ਕੋਈ ਵੱਡੀ ਗੱਲ ਵੀ ਨਹੀਂ, ਕਹਿ ਦੇਣਾ ਹੀ ਹੈ ਨਾ ਵੀ MSP ਰਹੂਗੀ, ਠੀਕ ਹੈ, ਕਹਿ ਵੀ ਦੇਣਗੇ ਵੀ MSP ਇਹ ਹੈ। MSP ਦਾ ਮਾਇਨਾ ਤਾਂ ਹੈ 23 ਚੀਜ਼ਾਂ ਦੀ, MSP 23 'ਚੋਂ 21 ਚੀਜ਼ਾਂ ਦੀ MSP ਲਾਗੂ ਨਹੀਂ ਹੋ ਰਹੀ ਹੈ। ਦੋ ਚੀਜ਼ਾਂ ਦੀ ਲਾਗੂ ਇਸ ਕਰਕੇ ਹੋ ਰਹੀ ਹੈ ਕਿ ਮਾਰਕੀਟ ਦੇ ਅੰਦਰ ਖਰੀਦ ਲਈ ਏਜੰਸੀਆਂ ਸਰਕਾਰ ਦੀਆਂ ਹੈਗੀਆਂ। ਇਸ ਤੋਂ ਬਾਅਦ FCI ਨੇ ਮਾਰਕੀਟ 'ਚ ਨਹੀਂ ਰਹਿਣਾ, FCI ਨੇ ਸਾਲ 2 ਸਾਲ 3 ਸਾਲ 'ਚ ਬੰਦ ਹੋ ਜਾਣਾ। ਜਦੋਂ FCI ਮਾਰਕੀਟ 'ਚ ਨਾ ਰਹੀ ਤਾਂ ਪੰਜਾਬ ਦੀਆਂ 5 ਫੂਡ ਦੀਆਂ ਏਜੰਸੀਆਂ ਬੇਮਹਿਨਾ, ਉਹਨਾਂ ਦਾ ਕੋਈ ਰੋਲ ਨਹੀਂ। ਮਾਰਕੀਟ ਕਮੇਟੀ ਦੇ ਜਿਹੜੇ ਯਾਰਡ ਹੈ, ਸਟੇਟ ਦੇ ਯਾਰਡ ਹੈ, ਉਹਨਾਂ ਤੋਂ ਕਾਂ ਬੋਲਣਗੇ ਜਾਂ ਉੱਲੂ ਬੋਲਣਗੇ, ਉੱਥੇ ਕੋਈ ਮਾਰਕੀਟਿੰਗ ਹੋਣੀ ਨਹੀਂ ਹੈ। ਅਤੇ MSP ਸਾਈਡ 'ਤੇ ਲਾਗੂ ਨਹੀਂ ਹੈ, ਜਿੱਥੇ ਦੂਜੇ ਉਹ ਆਪਣੀ ਜੋ ਮਰਜ਼ੀ ਉਹਦੇ ਖਰੀਦਣ ਖਰੀਦਣ। MSP ਦਾ ਐਸਾ ਤਾਂ ਹੈ ਨਹੀਂ ਕੋਈ, ਪੰਜਾਬ ਨੇ ਕੀਤਾ ਉਹਦੇ ਅੰਦਰ ਅਮੈਂਡਮੈਂਟ ਵੀ ਸਜ਼ਾ ਹੋਊਗੀ, ਪਰ ਉਹ ਤਾਂ ਉਹ ਅਮੈਂਡਮੈਂਟ ਕਿਹੜਾ ਲਾਗੂ ਹੋਣੀ ਹੈ, ਉਹ ਤਾਂ ਉਹਨਾਂ ਦੀ ਉਹਦੇ 'ਤੇ ਹੈ। ਤੁਸੀਂ ਕਿਉਂਕਿ ਸਟੇਟ ਇੱਕ ਇਹਦੇ 'ਚ ਅਮੈਂਡਮੈਂਟ ਨਹੀਂ ਕਰ ਸਕਦੀ, ਜੇ ਉਹਨਾਂ ਸਟੇਟ ਲਾਅ ਬਣਾ ਸਕਦੀ ਸੀ, ਲਾਅ ਉਹਨਾਂ ਨੇ ਬਣਾਇਆ ਨਹੀਂ ਹੈ ਆਪਣਾ, ਅਤੇ ਉਹਨਾਂ ਨੇ ਅਮੈਂਡਮੈਂਟ ਕਰਤੀ ਉਂਝਣ ਲਈ ਅੱਖਾਂ ਲੋਕਾਂ ਦੀਆਂ। ਅਤੇ ਉਹ ਜਦੋਂ ਮੰਡੀ ਦੇ ਅੰਦਰ MSP ਦੀ ਦਾ ਕਹਿ ਕੇ ਵੀ MSP ਕਰ ਦਿੰਦੇ ਹਾਂ ਕਿ ਜਿਹੜੀ ਡਿਮਾਂਡ ਚੱਲ ਰਹੀ ਹੈ, ਤਾਂ ਉਹ MSP ਬੇਮਹਿਨਾ ਹੋਊਗੀ। ਮੱਕੀ ਦਾ ਕੁਐਸਚਨ ਆਇਆ ਸੀ ਹੁਣੀ ਰੀਸੈਂਟਲੀ, ਜਿਹੜੀ ਮੱਕੀ ਦੀ ਪਿੱਛੇ ਲੰਘ ਕੇ ਗਈ ਹੈ, ਮੱਕੀ ਦੀ ਫਸਲ, ਮੱਕੀ ਦੀ MSP ਹੈ ਪਰ ਮੱਕੀ ਦੀ ਸਰਕਾਰੀ ਖਰੀਦਣੀ ਹੈ। ਜਦੋਂ ਸਰਕਾਰੀ ਖਰੀਦਣੀ ਹੈ ਤਾਂ MSP ਦਾ ਕੋਈ ਮਾਇਨਾ ਹੀ ਨਹੀਂ ਹੈ। ਮੱਕੀ ਜਿਹਦੀ MSP 1880 ਸੀਗੀ, ਉਸ ਮਤਲਬ 700 ਤੋਂ ਲੈ ਕੇ 1200 ਤੱਕ ਜੀ ਜਿਹੜੇ ਜਿਹੜਾ ਕਿਉਂਕਿ ਜੇ ਮਾਰਕੀਟ ਦਾ ਸਿਸਟਮ ਪੰਜਾਬ ਵਾਲਿਆਂ ਦੇ ਇਹਨਾਂ 'ਚ, ਜਿਹੜੇ ਬਾਕੀ ਹਿੰਦੁਸਤਾਨ ਦੇ ਲੋਕ ਹੈ, ਉਹ ਆਪਣੀ ਜਿਹੜੀ ਫਸਲ ਹੈ ਉਹਦੀਆਂ ਪੋਟਲੀਆਂ ਬਣਾ ਕੇ ਥੋੜ੍ਹੀ ਥੋੜ੍ਹੀ ਲੈ ਕੇ ਜਾਂਦੇ ਆ ਵੀ ਆਹ ਆਹ ਮੇਰੇ ਕੋਲ ਹੈ ਵੀ ਤੁਸੀਂ ਆਹ ਲੈ ਸਕਦੇ ਹੋ, ਕਿੰਨੇ ਕਿਸ ਭਾਅ ਲਾਓਗੇ, ਅਤੇ ਉੱਥੇ 1100-1200 ਤੋਂ ਵੱਧ ਵਿਕਦੀ ਨਹੀਂ ਹੈ। ਜਿਹੜੀ ਮਤਲਬ ਇਸ ਆਹ ਝੋਨੇ ਦੇ ਸੀਜ਼ਨ 'ਚ ਹੋਇਆ, ਉਹ ਲੋਕ ਟਰੱਕ ਲੈ ਕੇ ਪੰਜਾਬ ਦੀ ਮੰਡੀਆਂ 'ਚ ਉਹਨਾਂ ਨੇ ਹੜ ਕੀਤਾ, ਪਰ ਉਹ ਕੀਤਾ ਕਿਹਨੇ ਹੈ, ਜਿਹੜੇ ਉਹ ਕਹਿੰਦੇ ਨਾ ਵੀ ਮਤਲਬ ਕਿਸਾਨ ਲਈ ਖੋਲ੍ਹਤੀ ਮੰਡੀ, ਕਿਸਾਨ ਨਹੀਂ, ਇੱਕ ਵੀ ਕਿਸਾਨ ਨਹੀਂ ਸੀ, ਜਿਹੜੇ ਟਰੱਕ ਫੜੇ ਗਏ ਹੈ ਸਿੰਗਲ ਵਨ ਕਿਸਾਨ ਦਾ ਸੀ ਨਹੀਂ, ਸਾਰੇ ਵਪਾਰੀਆਂ ਦੇ ਸੀ। ਕਿਸਾਨ ਆਪਣੀ 2 ਕਿੱਲੇ ਵਾਲਾ ਕਿਸਾਨ ਆਪਣੀ ਫਸਲ ਨੂੰ ਲੈ ਕੇ ਕਿੱਥੇ ਜਾਊਗਾ, ਮਹਾਰਾਸ਼ਟਰ ਚਲਾ ਜਾਊਗਾ ਉਹ ਟਰੱਕ ਲੈ ਕੇ, ਉਹਦੀ ਉਹਦੀ ਸਮਰੱਥਾ ਦਾ ਪਾਰਟੀ ਨਹੀਂ ਹੈ, 5 ਕਿੱਲੇ ਵਾਲਾ ਨਹੀਂ ਜਾ ਸਕਦਾ, 10 ਕਿੱਲੇ ਵਾਲਾ ਨਹੀਂ ਜਾ ਸਕਦਾ, ਉਹ ਆਪਣੀ ਫਸਲ ਨੂੰ ਇਸ ਤਰ੍ਹਾਂ ਟਰੱਕ ਲੈ ਕੇ ਦੂਜੀ ਸਟੇਟਾਂ 'ਚ ਜਾ ਕੇ ਵੇਚਣ ਲਈ, ਇਹ ਵਪਾਰੀਆਂ ਲਈ ਖੋਲ੍ਹੀ ਹੈ। ਅਤੇ MSP ਦਾ ਚਲੇ ਜਾਣਾ, ਉਹਨਾਂ ਨੂੰ ਹੋਰ ਖੁੱਲ੍ਹੀਆਂ ਛੁੱਟੀਆਂ ਦੇ ਦੇਣੀਆਂ ਉਹਨਾਂ ਨੇ, ਇਕੱਲੀ ਇਹ ਨਹੀਂ, ਇੱਕ ਹੋ ਗਈ ਤੁਹਾਡੀ ਮਿਨੀਮਮ ਸਪੋਰਟ ਪ੍ਰਾਈਸ, ਤੁਸੀਂ ਕੋਈ ਪਾਬੰਦੀ ਤਾਂ ਲਾਓ ਵੀ MSP 'ਤੇ ਖਰੀਦ ਕੇ ਉਹ ਕਿਸ ਭਾਅ ਵੇਚੂਗਾ। ਜੀ ਉਹ 1800 ਰੁਪਇਆ ਲੈ ਕੇ, ਚਾਹੇ ਉਹ 7000 ਰੁਪਏ ਕੁਇੰਟਲ ਵਿਕੇ, ਕੋਈ ਲਿਮਿਟ ਹੀ ਨਹੀਂ ਹੈਗੀ ਮਤਲਬ ਕੋਈ ਲਿਮਿਟ ਨਹੀਂ ਉਹਦੇ ਲਈ, ਇੱਕ ਵੀ ਸ਼ਬਦ ਨਹੀਂ ਹੈ ਵੀ ਜਿਹੜਾ ਵਪਾਰੀ ਹੈ, ਜਿਹੜਾ ਟ੍ਰੇਡਰ ਹੈ, ਉਹ ਉਹਦੇ 'ਤੇ ਕੋਈ ਕਿਸੇ ਵੀ ਕਿਸਮ ਦੀ ਵੇਚਣ ਦੀ ਕੀਮਤ 'ਤੇ ਪਾਉਂਦੀ ਹੈ। ਇਹਦੇ ਨਾਲ ਕੀ ਹੋਊਗਾ, ਖਪਤਕਾਰ ਮਰ ਜੂਗਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂ, ਜੀ ਜਸਟ ਆਹ ਮੇਰੇ ਕੋਲ ਬਿਸਲੇ ਦੀ ਬੋਟਲ, ਮੈਂ ਇਹ ਪਾਣੀ ਨਹੀਂ ਪੀਂਦਾ, ਅਦਰਵਾਈਜ਼ ਪਈ ਹੈ ਘਰ 'ਚ, ਅਤੇ ਸ਼ਾਇਦ ਇਹ ਮਹੀਨੇ ਦੀ ਪਈ ਹੋਵੇ, ਕਿਉਂਕਿ ਸਾਡੇ ਕੋਲ ਇੰਨਾ ਵਧੀਆ ਪਾਣੀ ਹੈ, ਸਾਡੇ ਮੋਟਰ ਲੱਗੀ ਹੋਈ ਹੈ ਬੈਕ ਸਾਈਡ 'ਤੇ, ਮੋਟਰ 'ਚੋਂ ਤਾਜ਼ਾ ਕੱਢ ਕੇ, ਫਰੈਸ਼ ਕੱਢ ਕੇ ਉਹਨੂੰ ਭਰ ਕੇ ਪੀਦਾ, ਅਤੇ ਉਹ ਹੈਲਦੀ ਵਾਟਰ ਹੈ, ਉਹਦਾ ਕਦੇ ਵੀ TDS 238 ਤੋਂ ਵੱਧ ਨਹੀਂ ਆਇਆ, ਜਦ ਵੀ ਚੱਕ ਲਾਇਆ। 300 ਤੱਕ ਕਹਿੰਦਾ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਨੂੰ ਕਹਿੰਦਾ ਹੈ ਜੀ ਕਿ ਉਹ ਐਕਸਲੈਂਟ ਵਾਟਰ ਹੈ। ਜੀ ਅਸੀਂ ਐਕਸਲੈਂਟ ਵਾਟਰ ਨੂੰ ਗੰਦਾ ਕਰਕੇ ਪੀ ਰਹੇ ਹਾਂ, ਮਿਨਰਲ ਬੋਡੀ ਨੂੰ ਚਾਹੀਦੇ ਹੈ, ਮਿਨਰਲ ਕੱਢਤੇ ਵੀ ਮਤਲਬ ਕਿਵੇਂ ਕਾਰਪੋਰੇਟ ਇੱਕ ਮਿਥ ਵੇਚ ਰਹੇ, ਟੋਟਲ ਮਿਥ। ਉੱਥੇ ਜਦੋਂ ਤੁਸੀਂ ਧਰਨੇ ਤੇ ਵੀ ਜਾਓਗੇ, ਕਰੋੜਾਂ ਰੁਪਏ ਦਾ ਲੋਕ ਬੋਟਲਡ ਵਾਟਰ ਪੀ ਗਏ, ਜਦਕਿ ਉਹਨਾਂ ਦੇ ਆਲੇ ਦੁਆਲੇ ਟਿਊਬਵੈਲ ਲੱਗੇ ਹੋਏ ਹੈ। ਮਤਲਬ ਤੁਸੀਂ ਤੁਹਾਨੂੰ ਮਤਲਬ 35 ਜਿਹੜੇ ਛੋਟੇ ਪੈਕਟ ਹੈ, ਇਹ ਤਾਂ 20 ਰੁਪਏ ਪੈਂਦਾ ਹੋਣਾ ਜਾਂ 25 ਰੁਪਏ ਲੀਟਰ, ਜਿਹੜੇ ਛੋਟੇ ਪੈਕਟ ਹੈ ਉਹ ਤੁਹਾਨੂੰ 35-40 ਰੁਪਏ ਲੀਟਰ ਪੈ ਰਹੇ ਹੈ, ਅਤੇ ਦੁੱਧ ਦੇ ਭਾਅ ਅਸੀਂ ਪਾਣੀ ਪੀ ਰਹੇ ਹਾਂ, ਜਿਹੜੀ ਜਿਹੜੀ ਸਾਡੇ ਕੋਲ ਬਹੁਤ ਆਤ ਹੈ, ਕਾਰਪੋਰੇਟ ਵਰਡ ਦੀ ਇਹ ਬਰਕਤ ਹੈ, ਜੀ ਜੀ ਦੇਣਾ ਨਹੀਂ, ਬਿਲਕੁਲ ਕਿਵੇਂ ਬਹੁਤ ਵੱਡਾ ਮਿਥ ਵੇਚ ਜਾਂਦੇ ਹੈ। ਸੋ ਇਸ ਕਰਕੇ ਜਦੋਂ ਤੁਸੀਂ ਇਸ ਨੂੰ ਕਮਰਸ ਬਣਾ ਦਿਓਗੇ,
ਇਹਦਾ ਟ੍ਰੇਡ ਨੂੰ, ਤਾਂ ਜੋ ਲੋਕਾਂ ਨਾਲ ਹੋਊਗੀ ਨਾ ਉਹਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵਟ ਵਿਲ ਹੈਪਨ। ਸਰ ਸਰ ਲੋਕਾਂ ਦੀ ਤਾਂ ਚਲੋ ਕਾਰਪੋਰੇਟ ਕਿੱਥੇ ਲੋਕਾਂ ਦੀ ਸੋਚਦਾ ਹੈ, ਉਮੀਦ ਤਾਂ ਹੁੰਦੀ ਹੈ ਕਿ ਸਰਕਾਰ ਤਾਂ ਐਟਲੀਸਟ ਸੋਚੂਗੀ, ਲੇਕਿਨ ਅਗਰ ਆਪਾਂ ਮਾਰਕੀਟ ਔਰ ਇਸ ਐਗਰੀਕਲਚਰ ਸਿਸਟਮ ਦੀ ਗੱਲ ਕਰੀਏ, ਜੋ ਇਹ ਐਗਰੀਕਲਚਰ ਸੈਕਟਰ ਹੈਗਾ ਇੰਡੀਆ ਦਾ ਇਸ ਵੇਲੇ, ਇਸ ਐਕਟ ਨੂੰ ਲੈ ਕੇ, ਖਾਸ ਕਰ ਫਾਰਮਰਸ ਪ੍ਰੋਡਿਊਸ ਟ੍ਰੇਡ ਐਂਡ ਕਾਮਰਸ ਐਕਟ, ਇਸ ਐਕਟ ਨੂੰ ਲੈ ਕੇ ਕਿਸ ਤਰ੍ਹਾਂ ਦਾ ਇਫੈਕਟ ਹੋਏਗਾ ਜੋ ਇਸ ਵੇਲੇ ਇੰਡੀਆ ਦੀ ਮੇਨ ਮਾਰਕੀਟਿੰਗ ਸਿਸਟਮਸ ਹੈਗੇ ਐਗਰੀਕਲਚਰਲ ਪ੍ਰੋਡਿਊਸ ਨੂੰ ਲੈ ਕੇ? ਇਹਦਾ ਜਿਹੜਾ ਹੈ ਨਾ ਅਸ਼ਮਿਤਾ ਜੀ, ਇਹਦੇ ਬੜੇ ਐਡਵਰਸ ਇਫੈਕਟ ਹੋਣੇ ਹੈ। ਜੀ ਇਹਦੇ ਇਫੈਕਟ ਕੀ ਹੋਣੇ ਹੈ, ਇਹਦੇ ਇਫੈਕਟ ਸਾਡਾ ਛੋਟਾ ਜਿਹੜਾ ਟ੍ਰੇਡਰ ਹੋਣਾ ਕਿਸੇ ਵੀ ਚੀਜ਼ ਦਾ, ਐਗਰੀਕਲਚਰ ਨਾਲ ਰਿਲੇਟਡ ਇੰਡਸਟਰੀ, ਜਿਹੜੀ ਛੋਟੀ ਇੰਡਸਟਰੀ ਹੈ, ਸਮਾਲ ਇੰਡਸਟਰੀ ਹੈ, ਸਾਰੇ ਨਿਪਟ ਜਾਣ, ਸਾਰੇ ਸੜਕਾਂ ਤੇ ਆ ਜਾਣਗੇ, ਉਹਨਾਂ ਦੇ ਕਾਰੋਬਾਰ ਬੰਦ ਹੋਣਗੇ। ਇਹਦੇ ਨਾਲ ਉਸ ਐਗਰੀਮੈਂਟ ਦੇ ਅੰਦਰ ਉਹਨਾਂ ਨੇ ਇੱਕ ਪਾਇਆ ਹੋਇਆ ਕਿ ਲੇਬਰ ਕਿਹੜੀ, ਜਦੋਂ ਐਗਰੀਮੈਂਟ ਹੋਣਾ ਖੇਤੀ ਦਾ, ਉਹਦੇ ਅੰਦਰ ਲੇਬਰ ਕਿਹੜੀ ਲਾਉਣੀ ਹੈ ਉਹ ਵੀ ਉਹਨਾਂ ਨੇ ਦੇਣੀ, ਸਲਾਹ ਸਕਿੱਲਡ ਲਾਉਣੀ ਹੈ, ਅਨਸਕਿੱਲਡ ਲਾਉਣੀ ਹੈ ਜਾਂ ਸੈਮੀ ਸਕਿੱਲਡ ਲਾਉਣੀ ਹੈ। ਉਹ ਵੀ ਕਿਸਾਨ ਦਾ ਰਾਈਟ ਨਹੀਂ ਹੈ, ਕਿਸਾਨ ਆਪਣੇ ਖੇਤ ਸਿਰ ਹੀ ਹੋਊਗਾ, ਜਿਹੜਾ ਜਿਹੜਾ ਇੰਡੀਪੈਂਡੈਂਟਲੀ ਲੇਬਰ ਵੀ ਨਹੀਂ ਲਾ ਸਕੂਗਾ, ਲੇਬਰ ਦਾ ਡਿਟਰਮੀਨੇਸ਼ਨ ਵੀ ਉਹਨਾਂ ਨੇ ਕਰਨਾ, ਉਹਨਾਂ ਨੇ ਕਰਨਾ। ਅਤੇ ਇਹਦੇ ਨਾਲ ਕੰਜ਼ੂਮਰ ਜਿਹੜਾ ਹੈ, ਕੰਜ਼ੂਮਰ ਨੇ ਪਿੱਟ ਜਾਣਾ ਚੀਜ਼ਾਂ ਦੀਆਂ ਜਿਹੜੀਆਂ ਕੀਮਤਾਂ, ਜਦੋਂ ਸਾਰਾ ਕੁਝ ਉਹਨਾਂ ਦੇ ਹੱਥ 'ਚ ਆ ਗਿਆ। ਇਹ ਤਜਰਬਾ, ਇਹ ਕੋਈ ਮਤਲਬ ਜਿਹੜਾ ਹੈ ਹਵਾਈ ਗੱਲਾਂ ਨਹੀਂ ਹੈ, ਇਹ ਤੁਸੀਂ ਕਿਸੇ ਚੀਜ਼ ਨੂੰ ਲਾ ਲਓ, ਕਿਸੇ ਚੀਜ਼ ਨੂੰ ਜੀ ਮਾਰਕੀਟ ਦੇ ਅੰਦਰ, ਜੀ ਬਿਲਕੁਲ ਜਿਹੜੀ ਚੀਜ਼ ਕਿਸਾਨ ਤੋਂ 10 ਰੁਪਏ ਕਿਲੋ ਖਰੀਦੀ ਜਾ ਰਹੀ ਹੈ, ਉਹ 100 ਰੁਪਏ 150 ਰੁਪਏ ਵੀ ਵੇਚੀ ਜਾ ਰਹੀ ਹੈ। ਮੱਕੀ ਜਿਹੜੀ ਰਿਲਾਇੰਸ ਦੀ ਮੱਕੀ ਹੈ, ਅਪੈਕਟ ਚੱਕੀ ਫਿਰਦੇ ਸੀ ਲੋਕ, ਮੈਂ ਤਾਂ ਨਹੀਂ ਮੈਂ ਦੇਖਿਆ ਚੱਕੀ ਵੀ 150 ਰੁਪਏ, 8-10 ਰੁਪਏ ਖਰੀਦ ਕੇ, 70 ਰੁਪਏ ਖਰੀਦ ਕੇ ਵੀ ਉਹਦੇ 150 ਰੁਪਏ ਕਿਲੋ ਦਾ ਲਾਵਾ ਲਾਇਆ ਬਾਟ। ਤੁਸੀਂ ਲਾਓ ਅੰਦਾਜ਼ਾ ਵੀ ਕਿੱਥੇ ਜਾਊਗੀ ਸਾਡਾ ਜਿਹੜਾ ਭਾਰਤ। ਇਸ ਤਰ੍ਹਾਂ ਦਾ ਦੇਸ਼ ਨਹੀਂ ਹੈ ਵੀ ਇੱਥੇ ਕੋਈ ਲੋਕ ਅਫੋਰਡ ਕਰਦੇ ਆ, ਬਹੁਤ ਵੱਡਾ, ਲੋਕਾਂ ਦੀ ਹਾਲਤ ਬਹੁਤ ਬੁਰੀ ਹੈ। ਮਤਲਬ ਜੀ ਜੇ ਤੁਸੀਂ ਦੇਖੋ ਜਿੱਥੇ ਅਸੀਂ ਬੈਠੇ ਹਾਂ ਧਰਨਾ ਲਾਈ, ਉੱਥੇ ਜਿਹੜੇ ਆਲੇ ਦੁਆਲੇ ਲੋਕ, ਆਲੇ ਦੁਆਲੇ ਲੋਕ ਬੈਠੇ, ਪੰਜਾਬ ਦੀ ਕਿਸਾਨੀ ਥੋੜ੍ਹੀ ਖਾਂਦੀ ਪੀਂਦੀ ਹੈ ਕੰਪੈਰੇਟਿਵਲੀ ਬਾਕੀ ਦੇਸ਼ ਨਾਲੋਂ। ਐਂ ਲੱਗਦਾ ਜਦੋਂ ਬਾਹਰ ਘੁੰਮ ਕੇ ਪੰਜਾਬ 'ਚ ਆਈਦਾ ਵੀ ਤਾਂ ਅਸੀਂ ਤਾਂ ਖੁਸ਼ਕਿਸਮਤਾਂ ਵੀ ਬਹੁਤ ਅੱਛੀ ਤਰ੍ਹਾਂ 'ਤੇ ਜੰਮੇ ਹਾਂ, ਪੈਦਾ ਹੋਏ, ਵੀ ਸਾਡੀ ਖੁਸ਼ਕਿਸਮਤੀ ਹੈ ਇਹ। ਮਤਲਬ ਅਸੀਂ ਇੱਥੇ ਪੈਦਾ ਹੋ ਕੇ ਸਾਨੂੰ ਸਾਰਾ ਕੁਝ ਅਵੇਲੇਬਲ ਹੈ, ਅਤੇ ਉਹਨਾਂ ਲਈ ਇਹ ਮਤਲਬ ਕਾਜੂ, ਖੀਰ, ਦੁੱਧ, ਜੀ ਮਲਾਈ, ਉਹਦੇ ਵਾਲਾ ਦੁੱਧ, ਮਤਲਬ ਲਾਚੀ ਵਾਲਾ ਦੁੱਧ, ਬਦਾਮਾਂ ਵਾਲਾ ਦੁੱਧ, ਘਿਓ ਦੀ ਪਿੰਨੀਆਂ ਬਾਰੇ ਉਹਨਾਂ ਸਾਨੂੰ ਸੁਣਨ ਲਈ ਨੂੰ ਮਿਲ ਰਿਹਾ ਜੀ। ਖੋਏ ਦੀਆਂ ਪਿੰਨੀਆਂ, ਦੂਜਾ ਖੋਆ ਕੱਢ ਕੇ, ਮਤਲਬ ਜੋ ਚੀਜ਼ਾਂ ਉੱਥੇ ਅਵੇਲੇਬਲ ਮਿਲ ਰਹੀਆਂ ਉਹਨਾਂ ਦੀ ਜ਼ਿੰਦਗੀ ਦਾ ਕਿੱਸਾ ਬਣ ਚੁੱਕਿਆ। ਜਿਹੜੇ ਪਰ ਜਿਹੜੇ ਆਲੇ ਦੁਆਲੇ ਵਾਲੇ ਲੋਕ, ਜੀ ਜੀ ਚਾਰ ਜੀ ਪੰਜ ਬੰਦਾ, ਲੱਖ ਬੰਦਾ ਉੱਥੇ ਲੰਗਰ ਜੀ ਛਕ ਰਿਹਾ। ਪੰਜਾਬੀਆਂ ਦੀ ਇੱਕ ਜੀ ਬੜੀ ਪਰੰਪਰਾ ਹੈ ਕਿ ਉਹ ਲੰਗਰ 'ਚ ਕਿਸੇ ਨਾਲ ਵਿਤਕਰਾ ਨਹੀਂ ਕਰਦੇ। ਉਹਨਾਂ ਦੀ ਖਾਣ ਦਾ ਜਿਹੜਾ ਤਰੀਕਾ, ਉਹ ਤੋਂ ਅੰਦਾਜ਼ਾ ਲੱਗਦਾ ਵੀ ਕਿੰਨੀ ਇਹਨਾਂ ਨੂੰ ਵਿਚਾਰਿਆਂ ਨੂੰ, ਮਤਲਬ ਇਹਨਾਂ ਚੀਜ਼ਾਂ ਦੀ, ਇਹਨਾਂ ਨੇ ਤਾਂ ਦੇਖੀਆਂ ਵੀ ਨਹੀਂ ਇਹ ਚੀਜ਼ਾਂ, ਜਿਵੇਂ ਉਹ ਉਹਨੂੰ ਮਤਲਬ ਕੋਸ਼ਿਸ਼ ਕਰਦੇ ਆ, ਇੱਕ ਲੰਗਰ ਤੇ ਜਾ ਕੇ ਦੂਜੇ 'ਚ ਖੜ ਗਏ, ਦੂਜੇ ਖਾ ਕੇ ਫਿਰ ਤੀਜੇ 'ਚ ਖੜ ਗਏ, ਮਤਲਬ ਜਿਵੇਂ ਉਹਨਾਂ ਨੂੰ ਉਹਨਾਂ ਇੱਕ ਨੀਤ ਹੁੰਦਾ ਨਾ, ਬੰਦੇ ਦਾ ਢਿੱਡ ਤਾਂ ਰੱਜ ਜਾਂਦਾ, ਨੀਤ ਥੋੜ੍ਹੀ ਨਹੀਂ ਭਰਦੀ ਹੈ, ਨੀਤ ਥੋੜ੍ਹੀ ਇਸ ਕਰਕੇ ਨਹੀਂ ਭਰਦੀ ਵੀ ਤੁਸੀਂ, ਤੁਹਾਨੂੰ ਉਹ ਅਵੇਲੇਬਿਲਿਟੀ ਐਕਸੈਸ ਨਹੀਂ ਹੈ ਤੁਹਾਡਾ ਉਹਨਾਂ ਚੀਜ਼ਾਂ ਦੇ। ਮਤਲਬ ਉਸ ਮੁਲਕ ਦੇ ਅੰਦਰ ਜਿੱਥੇ ਜਨਤਾ ਇੰਨੀ ਗਰੀਬ ਹੈ, ਉੱਥੇ ਤੁਸੀਂ ਇੱਕ ਮਾਡਲ ਉਹ ਰਹੇ ਹੋ ਲੈ ਕੇ ਆ ਰਹੇ ਹੋ ਜਿਹੜਾ ਡਿਵੈਲਪਡ ਵਰਲਡ ਦਾ। ਡਿਵੈਲਪਡ ਵਰਲਡ ਦੇ ਮਾਡਲ ਨੂੰ ਤੁਸੀਂ ਜਦੋਂ ਇੱਥੇ ਲਾਓਗੇ ਤਾਂ ਤਬਾਹੀ ਹੋਊਗੀ, ਔਰ ਉਹਦੇ ਤਬਾਹੀ ਉਹ ਆ ਸਿੱਟੇ ਉਹਦੇ ਬੜੇ ਭਿਆਨਕ ਨਿਕਲਣਗੇ, ਚੰਗੇ ਜੀ ਸਿੱਟੇ ਨਹੀਂ ਨਿਕਲ ਸਕਦੇ। ਜੀ ਬਿਲਕੁਲ ਸਰ, ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਹੋਲਡ ਦੈਟ ਥੌਟ, ਵੀਲ ਬੀ ਰਾਈਟ ਬੈਕ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰਿਆਂ ਦਾ ਸਵਾਗਤ। ਗੱਲ ਹੋ ਰਹੀ ਹੈ ਫਾਰਮਰਸ ਪ੍ਰੋਡਿਊਸ ਟ੍ਰੇਡ ਐਂਡ ਕਾਮਰਸ ਐਕਟ ਤੇ, ਇਸ ਬਿੱਲ ਦੇ ਵਿੱਚ ਕੀ ਕੁਝ ਲਿਖਿਆ ਹੈ, ਕਿਸ ਤਰ੍ਹਾਂ ਇਹਦਾ ਇੰਪੈਕਟ ਖੇਤੀਬਾੜੀ ਤੇ ਇੰਡੀਆ ਤੇ ਭਵਿੱਖ ਤੇ ਹੋ ਸਕਦਾ ਹੈ। ਜੋਗਿੰਦਰ ਸਿੰਘ ਜਿੰਦੂ ਜੀ ਸਾਡੇ ਨਾਲ ਜੁੜੇ ਹਨ, ਸਾਨੂੰ ਦੱਸ ਰਹੇ ਹਨ ਬਿੱਲਾਂ ਦੇ ਵਿੱਚ ਕੀ ਲਿਖਿਆ ਐਂਡ ਕੀ ਨਹੀਂ ਲਿਖਿਆ। ਜੋਗਿੰਦਰ ਜੀ, ਤੁਸੀਂ ਇੱਕ ਬਹੁਤ ਇੰਟਰਸਟਿੰਗ ਗੱਲ ਸਾਨੂੰ ਦੱਸੀ, ਤੁਸੀਂ ਤਾਂ ਇਨ ਬਿੱਲਾਂ ਨੂੰ ਪੜ੍ਹਿਆ ਹੋਇਆ ਹੈ, ਆਰਡੀਨੈਂਸਿਸ ਨੂੰ ਵੀ, ਬਿੱਲਸ ਨੂੰ ਵੀ, ਐਂਡ ਬੜੀ ਆਪਾਂ ਕਹਿ ਸਕਦੇ ਹਾਂ ਅਫਸੋਸ ਦੀ ਗੱਲ ਹੈ ਕਿ ਜੋ ਮੈਂਬਰ ਪਾਰਲੀਮੈਂਟਸ ਇਹਦੇ 'ਤੇ ਸਾਈਨ ਕਰ ਰਹੇ ਹੈ, ਉਹਨਾਂ ਨੇ ਵੀ ਸਾਰਿਆਂ ਨੇ ਇਸ ਚੀਜ਼ ਨੂੰ ਨਹੀਂ ਪੜ੍ਹਿਆ। ਬਟ ਐਨੀਵੇਜ਼, ਤੁਸੀਂ ਸਾਨੂੰ ਦੱਸਿਆ ਸੀ ਕਿ ਇਸ ਬਿੱਲ ਦੇ ਵਿੱਚ, ਖਾਸ ਕਰਕੇ ਟ੍ਰੇਡ ਬਿੱਲ ਦੇ ਵਿੱਚ, ਤਾਂ MSP ਲਿਖਿਆ ਵੀ ਨਹੀਂ ਹੈ ਕਿਤੇ, ਕਿ MSP ਦੀ ਬਾਰ ਬਾਰ ਸਰਕਾਰ ਸਾਨੂੰ ਕਹਿ ਰਹੀ ਕਿ ਕੋਈ ਗੱਲ ਨਹੀਂ ਤੁਹਾਡੀ MSP ਰਹੂਗੀ, ਉਹਨੂੰ ਕੋਈ ਨਹੀਂ ਛੇੜ ਰਿਹਾ, ਉੱਥੇ ਤਾਂ ਲਿਖਿਆ ਵੀ ਨਹੀਂ ਹੈ ਕਿ MSP ਰਹੂਗੀ। ਐਨੀਵੇਜ਼, ਸਰ ਇਹ ਜੋ ਬਿੱਲਸ ਹਨ, ਆਪਾਂ ਥੋੜ੍ਹੀ ਜਿਹੀ ਗੱਲ ਕੀਤੀ ਕਿ ਕਿਸ ਤਰ੍ਹਾਂ ਇਹਨਾਂ ਨੇ ਐਗਰੀਕਲਚਰ ਦੇ ਜੋ ਮਾਰਕੀਟਿੰਗ ਅਤੇ ਸਿਸਟਮਸ ਹਨ ਉਹਨਾਂ ਨੂੰ ਕਿਸ ਤਰ੍ਹਾਂ ਦਾ ਬਦਲਾਵ ਇਹ ਲੈ ਕੇ ਆਉਣਗੇ, ਬਟ ਅਗਰ ਆਪਾਂ ਖੇਤੀਬਾੜੀ ਦੀ ਇਨ ਜਨਰਲ ਗੱਲ ਕਰੀਏ, ਇਸ ਲਾਅ ਦਾ, ਇਨ ਤਿੰਨਾਂ ਲਾਅਸ ਦਾ, ਬਿੱਲਸ ਦਾ,
किस तरह दा तुहाडे ख्याल च सिस्टेमिक चेंज ये लैके आ सकदे खेतीबाड़ी ते, जिस तरह दे साडी परंपरा रही है तुसीं सानूं दस रहे सी, इन्नी पुरानी, जिन्नी पुरानी ह्यूमन हिस्ट्री है उन्नी पुरानी साडे लई किसानी ते खेतीबाड़ी हैगी। इन लॉज दे तहत ये सिस्टम एग्रीकल्चर दा किस तरह चेंज हो सकदा है, इम्पैक्ट हो सकदा है? ये अस्मिता जी, मैं ना पहला जो शुरू किया सी ना, मैं कहा सी कि यू टर्न दिती उन्होंने, यू टर्न टूअर्ड्स नैगेटिव साइड, खेती में सुधार कदे भी हिस्ट्री के अंदर ही नहीं होया है। सुधार स्टेप वाइज होंगे, सुधार कुहाड़े मार के नहीं होते। सिस्टम है एक बनया हुआ, एक नेचुरल, जदों तुसी कोई इंप्रूवमेंट लेनी है उस सिस्टम के अंदर, जे तुसी कहो मैं यदि बट टुक करके ये सुधार कर लाँगा, पॉसिबल ही नहीं है। वो तुसी उदा तबाही कर रहे हो, सुधार नहीं कर रहे। ये मतलब तबाही दे कानून है, इन्हों जो जी काले कानून कहते हैं ना, जी मैं अक्सर कहना भी काला शब्द इन्होंने छोटा है। ये मतलब ऐसे कानून है जो दरिंदगी के कानून है, अणमनुखी है। जो तुम प्रोविजन उन्होंने बरीकी नाल पढ़ते हो तो लगता है कोई आदम की औलाद ऐसे कानून पैदा बना सकती है। ये तो मनुख को मारने वाले कानून है, उस मनुख का ध्यान नहीं रखा गया। ये इफेक्ट की होंगे, जी ये इफेक्ट ये होने हैं कि जो किसान है वह कहते हैं ये अंदर कि ये अंदर एक मे शब्द यूज किया हो भी किसान की मर्जी है वह एग्रीमेंट करे या ना करे, दैट उन्होंने वो है। हूँ किसान की मर्जी नहीं रहनी, ये तजर्बे उन्होंने थोड़े अमेरिका च भी किए। वो मॉडल जो इतने लैके आया, 56% किसान से उस दिन जिस दिन मॉडल उन्होंने लागू किया, 2% है किसान की गिनती। मतलब ड्रास्टिकली तुम ज़्यादा जानते हो क्योंकि तुम उत्थे बैठे हो इतने इतने बारे, क्योंकि असी बिचा इस सिस्टम के, इस करके असं इतने बारे ज़्यादा जानते हाँ। किसान की गिनती ड्रास्टिकली घट जाए, लैंड पहला कंसनट्रेट होनी है उन्होंने हत्थों से, फार्म प्रोड्यूसर ऑर्गेनाइजेशन जी है, फिर कारपोरेट में चली जानी है। सर लैंड द मेजर जो चंक है, क्योंकि बेचण से कारपोरेट कारपोरेट वर्ल्ड के खरीदण से कितने पाबंदी नहीं कि वह लैंड नहीं खरीदूगा, कितने भी नहीं। वो एक भुलेखा है जोड़ा उन्होंने अंदर पाया, किसान को लैंड नहीं रहनी। जो किसान को लैंड ना रही तो ये तीन चार जोड़े बहुत व्डे नुकसान होने हैं। कला साडा ये नहीं, जो साढ़े को लैंड ना रही, साढ़े को कल्चर रह जाए, साड़ा खेती नाल जुड़े हुआ कल्चर है, साड़ा कल्चर जाऊगा, साढ़े को साढ़े गीत रह जाए, साढ़े को साढ़े भंगड़े रह जाए, साढ़े को साढ़े बुद्धिजीवी रह जाए, साढ़े को साढ़े डॉक्टर रह जाए, वो भी नहीं रहने। तुसी हुण अस्मिता जी तुसी देखोगे उत्थे जिहड़े मुंडे पंजाब तो गए है उन्हां दे मैक्सिमम वो किसानी चो है, ते उन्हां दे फादर ये अफोर्ड करते सी, चाहे तो वो खेती चो बचा के, चाहे वो कर्जा लैके, चाहे वो जमीन बेच के। दुआबा ये अंदर पहल दुआबे ने की सी जान, सब तो पहला बाहर जान दुआबा, दुआबे जे बाकी हूँ तो सारा पंजाबी दुआबा बन गया, बहुत ज्यादा साड़ा यूथ बाहर गया। जो तुम यूथ लिए तो छोड़ोगे ही कुछ नहीं, तो की करूंगा वो, को चारा ही नहीं कोई, वो कोई कोई नौकरी नहीं है, वो कोई कारोबार नहीं है जी, वो। अपॉर्चुनिटी नहीं हाँ हैगी बिल्कुल। तो बाहर भजूगा, बाहर दौड़ूगा, तो बाहर जा रहे, एक क्यूरियोसिटी बनी हुई है लोगों की बाहर जाने की। पर वो किसानी चो गए हुए हैं बहुते, जो अफोर्ड करते हैं, जिड़े थले वाली क्लासा जिहड़े खेत मजदूर हैं, जिहड़े मतलब ये अफोर्ड नहीं, जिन्हां कोल जमीन नहीं है, वो हाले दुआबे वो बहुते रह गए। जिहड़ी जिहड़ी असली किसानी दी वसो है उन्होंने कोठियां पाइया हुई हैं उन्होंने वड्डियां वड्डियां, तो उन्होंने को हैगी जमीन हैगी है, पर वो आप इत्थे नहीं है। मतलब किलिया वर्गे घर उत्थे खाली पे दुआबे दे अंदर, पहला बनाउंदे सी, हुण तां बनाउणा ही छड्ड गए, उन्होंने कई किस्म दियां उन्होंने कॉम्प्लीकेशनज आ रही। किसानी का इस तरह का जी कपैसिटी है अपने बच्चों को सैटल करने की, वो कपैसिटी खत्म हो चुकी। उन्होंने बच्चों का फ्यूचर जो बड़ा बलीक है, बहुत मतलब इन्ना धुंधला है जे हो जाता है। कंज्यूमर कंज्यूमर ने, मैं पहला कह के हटिया, कंज्यूमर ने बेचारे ने कितने खड़ना ही नहीं है। कंज्यूमर कंज्यूमर लिए जी जिंदगी दियाँ रोजमर्रा दियाँ जरूरतां जो खड़ता है सड़क पर खड़ के कहीं मुद्दे पर रखी होंगी है, जो अपने आप में जिन्हें अपनी जिस्मानी मेहनत में सेल तिलाया एक एक दिन के लिए। मतलब जो तुम आ चौक टपोगे, 4-5 सौ मजदूर खड़े होंगे सवेरे, घरों डब्बे लिया टिफिन लिया, कईयों एक दिन का भी रुजगार नहीं मिलता है, उस तरह रोटी खा के डब्बे पैक करके घर वापस चले जाते हैं शाम को बगैर कोई पैसा ले। जी वो किवें अपना जोड़ा गुजारा चलाऊगा, वो तुम कोई कर रहे हो
ਮਤਲਬ ਇਹ ਜਿਹਾ ਲਾਓ, ਜਦੋਂ ਫੂਡ ਦੀਆਂ ਕੀਮਤਾਂ ਇੰਨੀਆਂ ਵੱਧ ਜਾਣੀਆਂ ਵੀ ਉਹਦੀ ਖਰੀਦ ਸ਼ਕਤੀ ਤੋਂ ਬਾਹਰ ਹੋ ਜਾਣੀਆਂ, ਜਿਹੜੀ ਚੀਜ਼ ਖੇਤਾਂ 'ਚੋਂ ਘੁੰਮ ਕੇ ਕਾਰਖਾਨੇ 'ਚ ਉਹਦੀ ਆ ਗਈ, ਫੂਡ ਦੇ ਪ੍ਰੋਸੈਸਿੰਗ ਯੂਨਿਟ 'ਚ ਉਹਦੀ, ਉਹਦੀ 10 ਗੁਣਾ ਕੀਮਤ। ਹੁਣ ਤਾਂ ਸਾਰਾ ਕੁਛ ਹੀ ਉਹਨਾਂ ਨੇ ਹੱਥਿਆ ਲਿਆ, ਅਜੇ ਤਾਂ ਉਹ ਹੈ ਨਾ ਕਣਕ ਇਕੱਠੀ ਕਿਸਾਨ ਤੋਂ ਲੈ ਲੈਂਦਾ ਹੈ ਉਸੇ ਰੇਟ ਲੈ, ਐਨ ਕੋਈ ਲਿਮਿਟ ਵੀ ਨਹੀਂ ਪਾਈ ਕਿ ਕੀ ਇਹਦੀ ਕੀਮਤ ਹੋ ਸਕਦੀ ਹੈ। ਹੁਣ ਤਾਂ ਤੁਸੀਂ ਕਿਹਾ ਕੋਈ 10 ਗੁਣਾ ਲਿਮਿਟ ਹੁਣ ਹੈਗੀ, ਨਹੀਂ। ਤੇ ਇਨ ਜਿਹੜੀ ਬਿੱਲਾਂ ਤੋਂ ਬਾਅਦ ਤਾਂ ਕੋਈ ਭਾਅ ਲਿਮਿਟ ਹੀ ਨਹੀਂ ਉਹਦੀ ਰਹਿਣੀ। ਮਰਜ਼ੀ ਹੈ, ਮਤਲਬ ਮੰਡੀ ਨੂੰ ਕਾਰਪੋਰੇਟ ਦੇ ਰਹਿਣ ਤੇ ਛੱਡਤਾ, ਸਾਰੀ ਸਾਰੀ ਜੀ ਜਨਤਾ ਨੂੰ ਕਾਰਪੋਰੇਟ ਦੇ ਰਹਿਣ ਤੇ ਛੱਡਤਾ। ਜਦੋਂ ਤੁਸੀਂ ਬਘਿਆੜਾਂ ਦੇ ਰਹਿਣ ਤੇ ਛੱਡੋਗੇ, ਇਹਦੇ 'ਚ ਇਹ ਕਹੀ ਜਾ ਰਹੇ ਹੈ ਵੀ ਇਹ ਤਾਂ ਕਿਸਾਨ ਦੀ ਫੈਸਿਲੀਟੇਸ਼ਨ ਲਈ, ਪ੍ਰਮੋਸ਼ਨ ਲਈ, ਕਿਸਾਨ ਨੂੰ ਬਚਾਉਣ ਲਈ, ਉਹ ਇਸ ਤਰ੍ਹਾਂ ਹੈ ਜਿਵੇਂ ਕੋਈ ਕਹਿ ਰਿਹਾ ਹੋਵੇ ਨਾ ਵੀ ਬਘਿਆੜ ਘਾਟ ਤੇ ਆ ਰਿਹਾ, ਕਾਹਦੇ ਲਈ ਆ ਰਿਹਾ, ਉਹ ਬੱਕਰੀ ਨੂੰ ਪਾਣੀ ਪਿਲਾਉਣ ਆ ਰਿਹਾ। ਬਘਿਆੜ ਜਦੋਂ ਘਾਟ ਤੇ ਬੱਕਰੀ ਨੂੰ ਪਾਣੀ ਪਿਲਾਉਣ ਆਊਗਾ, ਬੱਕਰੀ ਦਾ ਕੀ ਬਣੂਗਾ, ਉਹਦਾ ਅੰਦਾਜ਼ਾ ਤੁਸੀਂ ਸਹਿਜ ਹੀ ਲਾ ਸਕਦੇ ਹੋ। ਜੀ ਇਹ ਇਹ ਜੀ ਕੰਮ ਜੀ ਇਹਨਾਂ ਬਿਲਾਂ ਦਾ। ਸਰ, ਤੁਸੀਂ ਵਾਂਸ ਅਗੇਨ ਇਸ ਅੰਦੋਲਨ ਦੇ ਬਿਲਕੁਲ ਇੱਕ ਐਕਟਿਵ ਮੈਂਬਰ ਹੋ, ਤੁਸੀਂ ਸ਼ਾਮਿਲ ਹੋਏ, ਇੰਨਾ ਟਾਈਮ ਉੱਥੇ ਗੁਜ਼ਾਰਿਆ ਦਿੱਲੀ ਅਤੇ ਵਾਪਸ ਜਾਣ ਲੱਗੇ ਹੋ, ਤੁਸੀਂ ਜੋ ਬਾਕੀ ਪ੍ਰੋਟੈਸਟਰਸ ਜੋ ਉੱਥੇ ਪਹੁੰਚੇ ਹਨ ਉਹਨਾਂ ਦੇ ਨਾਲ ਵਿਚਰ ਰਹੇ ਹੋ, ਤੁਸੀਂ ਗੱਲ ਕਰ ਰਹੇ ਸੀ ਇਨ ਕੰਜ਼ੂਮਰਸ ਦੀ, ਇਹ ਜੋ ਮਜ਼ਦੂਰ ਜਾਂ ਗਰੀਬ ਛੋਟੇ ਲੈਵਲ ਦੇ ਐਵਰੇਜ ਲੋਕ ਜੋ ਇਹਦੇ 'ਚ ਸ਼ਾਮਿਲ ਹੋਏ ਹਨ, ਕਿਸ ਤਰ੍ਹਾਂ ਦਾ ਉਹਨਾਂ ਦਾ ਤੁਸੀਂ ਕਹਿ ਲਓ ਮਾਈਂਡਸੈਟ ਹੈ, ਉਹਨਾਂ ਨੂੰ ਕੀ ਮਹਿਸੂਸ ਹੋ ਰਿਹਾ ਹੈ ਇਸ ਅੰਦੋਲਨ ਦੇ ਵਿੱਚ ਜੁੜ ਕੇ? ਸ਼ਾਇਦ ਉਹਨਾਂ ਦੇ ਆਪਣੇ ਕਿਲੇ ਨਾ ਹੋਣ, ਉਹਨਾਂ ਦੀ ਆਪਣੀ ਜ਼ਮੀਨ ਨਾ ਹੋਣ, ਸ਼ਾਇਦ ਉਹ ਸਿਰਫ ਤੁਸੀਂ ਕਹਿ ਲਓ ਜਿਸ ਤਰ੍ਹਾਂ ਲੇਬਰਰਸ ਹੈਗੇ ਜਾਂ ਯੂ ਨੋ ਉੱਦਾਂ ਹੀ ਇਸ ਮੂਵਮੈਂਟ ਦੇ ਹਿੱਸੇ ਬਣੇ ਆ, ਬਟ ਉਹਨਾਂ ਦਾ ਕੀ ਮਾਈਂਡਸੈਟ ਹੈ, ਉਹਨਾਂ ਨੂੰ ਕੀ ਲੱਗਦਾ ਕਿ ਇਹ ਕਿਉਂ ਹੋ ਰਿਹਾ ਹੈ ਅਤੇ ਕਿਉਂ ਉਹਦੇ 'ਚ ਸ਼ਾਮਿਲ ਹੋਏ ਹਨ? ਇਹਦੇ 'ਚ ਅਸ਼ਮਿਤਾ ਜੀ ਹੈ ਵੀ ਇਹ ਇੱਕ ਐਸਾ ਪ੍ਰੋਟੈਸਟ ਹੈ, ਇਹ ਇਕੱਲਾ ਕਿਸਾਨੀ ਦਾ ਅੰਦੋਲਨ ਨਹੀਂ ਰਿਹਾ, ਇਹਦੇ 'ਚ ਸੋਸਾਇਟੀ ਦਾ ਕੋਈ ਵੀ ਸੈਕਸ਼ਨ ਨਹੀਂ ਬਚਾ ਜਿਹੜਾ ਸਾਹਮਣੇ ਨਹੀਂ। ਪਹਿਲੇ ਵਾਰੀ ਹੋਇਆ ਵੀ ਸਪੋਰਟਸਮੈਨ ਉੱਥੇ ਆ ਰਹੇ ਹੈ, ਉਹ ਆਪਣੇ ਅਵਾਰਡ ਵਾਪਸ ਕਰ ਰਹੇ ਜੀ ਹੈ, ਜੀ ਜੀ ਨੈਸ਼ਨਲ ਅਵਾਰਡੀ ਉੱਥੇ ਆ ਰਹੇ ਹੈ, ਜਿਹੜੇ ਬਹੁਤ ਵੱਡੇ ਬਿਊਰੋਕਰੇਟ ਹੈ ਜਿਹੜੇ ਰਿਟਾਇਰ ਹੋਏ ਹੋਏ ਹੈ ਉਹ ਉੱਥੇ ਆ ਰਹੇ ਹੈ, ਜਿਹੜੇ ਪੁਲਿਸ ਦੇ ਬਹੁਤ ਵੱਡੇ ਔਫਿਸਰ ਹੈ DGP ਲੈਵਲ ਦੇ, ਉਹ ਉੱਥੇ ਉਸ ਅੰਦੋਲਨ 'ਚ ਸ਼ਾਮਿਲ ਹੋ ਰਹੇ ਹੈ, ਆਪਣੀ ਸੋਲੀਡੈਰਿਟੀ ਪ੍ਰੈਕਟ ਕਰ ਰਹੇ ਹੈ, ਬੁੱਧੀਜੀਵੀ ਉੱਥੇ ਆ ਰਹੇ ਹੈ ਸਾਰੇ ਸਾਰੇ ਜਿਹੜੇ ਹੈ, ਅਤੇ ਮਤਲਬ ਜੇ ਮੈਂ ਕਹਾਂ ਵੀ ਕੋਈ ਡਾਕਟਰ ਉੱਥੇ ਜਾ ਰਿਹਾ ਹੈ, ਡਾਕਟਰ ਫਰੀ ਉੱਥੇ ਤਾਂ ਵਲੰਟੀਅਰ ਸੇਵਾ ਕਰਨੀ ਹੈ ਨਾ, ਜਿੰਨੇ ਕੈਂਪ ਆਇਆ ਉਹ ਕੁਆਲੀਫਾਈਡ ਡਾਕਟਰ ਚਲਾ ਰਿਹਾ ਮੈਡੀਕਲ ਦੇ ਕੈਂਪ, ਉੱਥੇ ਉੱਥੇ ਜਾ ਕੇ ਵਲੰਟਰੀ ਉਹ ਸੇਵਾ ਕਰ ਰਿਹਾ ਹੈ, ਅਤੇ ਉਹ ਸੇਵਾ ਉੱਥੇ ਕਰ ਰਿਹਾ ਹੈ। ਉੱਥੇ ਇੱਕ ਜਿਹੜਾ ਹੈ ਨਾ, ਦੇਖੋ ਇੱਕ ਗੱਲ ਮੰਨ ਕੇ ਤੁਰਨੀ ਚਾਹੀਦੀ ਹੈ ਵੀ ਇਸ ਸਰਕਾਰ ਤੋਂ ਕੁਛ ਵੀ ਉਮੀਦ ਕੀਤੀ ਜਾ ਸਕਦੀ ਹੈ, ਜਿਸ ਤਰ੍ਹਾਂ ਦੀ ਹੈ ਸਰਕਾਰ, ਜਿਹੜਾ ਦਾ ਕਰੈਕਟਰ ਹੈ ਸਰਕਾਰ ਦਾ, ਜਿੱਦਾਂ ਇਹਨੇ ਪੇਸ਼ ਕੀਤਾ, ਇੱਕ ਖਤਰਾ ਹੈ, ਉਹ ਖਤਰੇ ਨੂੰ ਲੈ ਸਾਹਮਣੇ ਰੱਖ ਕੇ ਜਾ ਰਹੇ ਆ, ਖਤਰਾ ਲਿਆ ਵੀ ਆ ਉਹਨਾਂ ਨੇ, ਜਾਣ ਲੱਗੇ ਜਿਹੜੇ ਬੈਰੀਕੇਡ ਤੋੜੇ ਆ, ਵੱਡੇ ਖਤਰੇ ਮੁੱਲ ਲੈ ਕੇ ਅੱਗੇ ਤੋੜਦੇ ਚਲੇ ਗਏ। ਸਾਡੇ ਯੂਥ ਨੇ, ਜਿਹੜਾ ਪੰਜਾਬੀ ਯੂਥ ਬਾਰੇ ਬੜਾ ਪ੍ਰਚਾਰ ਕੀਤਾ ਜਾਂਦਾ ਸੀ ਵੀ ਇਹ ਨਸ਼ੇੜੀ ਹੋ ਗਿਆ, ਇਹ ਹੋ ਗਿਆ, ਉਹਨੇ ਦੱਸ ਦਿੱਤਾ ਵੀ ਇਹਦਾ ਪੋਟੈਂਸ਼ੀਅਲ ਕਿੰਨਾ ਹੈ। ਤੁਸੀਂ ਅੰਦਾਜ਼ਾ ਲਾਓ ਵੀ ਉੱਥੇ ਮਤਲਬ ਲੱਖਾਂ ਦੀ ਤਾਦਾਦ 'ਚ ਯੂਥ ਹੈ, ਲੱਖਾਂ ਦੀ ਤਾਦਾਦ 'ਚ ਯੂਥ ਧਾ ਕੇ ਪਿਆ ਹੋਇਆ ਜਾ ਰਿਹਾ, ਲਗਾਤਾਰ ਜਾ ਰਿਹਾ, ਇੱਕ ਵੀ ਈਵ ਟੀਚਿੰਗ ਦਾ ਕੇਸ ਨਹੀਂ ਹੈ, ਸਿੰਗਲ ਵਨ ਕਦੇ ਹੋਇਆ ਹਿਸਟਰੀ ਦੇ ਅੰਦਰ ਵੀ ਜਿੱਥੇ ਲੱਖਾਂ ਦੀ ਤਾਦਾਦ 'ਚ ਜਾ ਰਿਹਾ ਹੋਵੇ। ਕਿਰਨ ਬੇਦੀ ਨੇ ਦਿੱਲੀ 'ਚ ਇੱਕ ਵਾਰੀ ਕਿਹਾ ਸੀ ਜਦੋਂ ਕਮਿਸ਼ਨਰ ਸੀ ਉਹ, ਕਿ ਦਿੱਲੀ 'ਚ ਜਿਹੜੇ ਈਵ ਟੀਜ਼ਿੰਗ ਦੇ ਕੇਸ ਹੈ 80% ਪੰਜਾਬੀ ਕਰਦੇ ਆ, ਉਹਨੇ ਝੂਠ ਬੋਲਿਆ। ਜੇ ਪੰਜਾਬੀਆਂ ਦਾ ਇਹ ਕਰੈਕਟਰ ਹੁੰਦਾ ਤਾਂ ਇੱਥੇ ਜਿੱਥੇ ਉਹ ਜਿੱਥੇ ਅੱਜ ਤੱਕ ਸਭ ਤੋਂ ਜ਼ਿਆਦਾ ਅੱਜ ਤੱਕ ਦਾ ਯੂਥ ਇਕੱਠਾ ਹੋਇਆ, ਇੱਕ ਵੀ ਈਵ ਟੀਜ਼ਿੰਗ ਦਾ ਕੇਸ ਨਹੀਂ, ਇੱਕ ਵੀ। ਉਹ ਮਤਲਬ ਜਿਵੇਂ ਰਾਖੇ ਹੋਣ ਨਾ ਕਿਸੇ ਚੀਜ਼ ਦੇ, ਇਸ ਤਰ੍ਹਾਂ ਦੂਜਾ ਉਹਨਾਂ ਦੇ ਅੰਦਰ ਭਾਵਨਾ ਜਿਹੜੀ ਹੈ। ਮੈਂ ਇੱਕ ਗੱਲ ਜਿਹੜੀ ਹੈ ਛੇਤੀ ਨਿਬੇੜ ਮੈਂ ਮਤਲਬ ਨਿਬੇੜਾਂਗਾ, ਥੋੜ੍ਹਾ ਵੀ ਟਾਈਮ ਜਿਹੜਾ ਹੋਣ ਵਾਲਾ ਜੀ ਹਾਂ। ਪਲੀਜ਼। ਮੈਂ ਖਾਲਸਾ ਏਡ ਦੇ ਟੈਂਟ 'ਚ, ਹੁਣ ਤਾਂ ਅਸੀਂ ਆਪਣਾ ਸਿਸਟਮ ਕਰ ਲਿਆ ਉੱਤੇ ਰਹਿਣ ਦਾ, ਉਹਦੇ 'ਚ ਪਿਆ ਸੀ ਉੱਤੇ, ਉਹਨਾਂ ਨੇ ਰਹਿਜ ਦਾ ਇੰਤਜ਼ਾਮ ਕੀਤਾ ਵਾ। 4 ਵਜੇ ਤੜਕੇ ਇੱਕ ਬੱਚਾ ਆਪਣੇ ਪਿਓ ਨੂੰ ਫੋਨ ਕਰ ਰਿਹਾ ਸੀ, ਗੱਲਾਂ ਉਹ ਇਸੇ ਮੂਮੈਂਟ ਦੀ ਕਰ ਰਿਹਾ ਸੀ। ਮੈਂ ਉਹਨੂੰ ਪੁੱਛਿਆ ਵੀ ਬੇਟਾ ਇਹ ਤਾਂ ਤੇਰਾ ਮਾਮਲਾ ਕਿ ਤੂੰ ਆਪਣੇ ਫਾਦਰ ਨਾਲ ਗੱਲਾਂ ਕਰ ਰਿਹਾ, ਮੈਨੂੰ ਤਾਂ ਪੁੱਛਣਾ ਨਹੀਂ ਚਾਹੀਦਾ, ਪਰ ਮੈਨੂੰ ਲੱਗਿਆ ਤੂੰ ਮੂਮੈਂਟ ਦੀ ਗੱਲਾਂ ਕਰ ਰਿਹਾ, ਇਸ ਕਰਕੇ ਮੈਂ ਤੈਨੂੰ ਪੁੱਛ ਲਿਆ ਵੀ ਕੀ ਗੱਲਾਂ ਤੇਰੇ ਫਾਦਰ ਨਾਲ ਤੇਰੀਆਂ ਹੋਈਆਂ, ਕੀ ਮੈਂ ਪੁੱਛ ਸਕਦਾ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ। ਉਹ ਕਹਿੰਦਾ ਮੇਰੇ ਫਾਦਰ ਨੇ ਮੈਨੂੰ ਕਿਹਾ ਵੀ 2 ਬੇਟੇ ਆ ਮੇਰੇ, ਅਤੇ ਇੱਕ ਜੇ ਤੈਨੂੰ ਕੁਰਬਾਨੀ ਦੇਣੀ ਪਈ ਤਾਂ ਦੇ ਦੀ, 1 ਮਿੰਟ ਨਾਲ ਆਈ, ਤੇਰੇ ਬੱਚੇ ਗੁਰਗੋਬਿੰਦ ਸਿੰਘ ਨੇ ਚਾਰਾਂ ਦੀ ਦਿੱਤੀ ਸੀ ਆਪਣੇ ਲਈ, ਤੇਰੇ ਬੱਚੇ ਮੈਂ ਗਰੰਟੀ ਕਰਦਾ ਮੇਰੇ ਕੋਲ ਪੈਨਸ਼ਨ ਹੈਗੀ, ਮੈਂ ਪਾਲ ਲੂੰਗਾ, ਉਹਨਾਂ ਨੂੰ ਕੋਈ ਤਕਲੀਫ ਨਹੀਂ ਆਉਂਦੀ। ਮੈਂ ਇਹ ਭਾਵਨਾ ਨਾਲ ਲੋਕ ਗਏ, ਜਦੋਂ ਇਹ ਸਪਿਰਿਟ ਹੋਵੇ ਉਸ ਸਪਿਰਿਟ 'ਚ ਉਸ ਮੂਮੈਂਟ ਨੂੰ ਕਦੇ ਨਹੀਂ ਹਰਾ ਸਕਦਾ। ਸਭ ਤੋਂ ਵੱਡਾ ਵੱਡਾ ਜਿਹੜਾ ਡਰ ਹੈ ਨਾ ਮੌਤ ਦਾ ਹੁੰਦਾ ਹੈ, ਬੰਦੇ ਨੂੰ ਮੌਤ ਤੋਂ ਵੱਧ ਕੋਈ ਵੀ ਚੀਜ਼ ਨਹੀਂ ਡਰਾਉਂਦੀ, ਉਹ ਮੌਤ ਦਾ ਡਰ ਕੱਢ ਕੇ ਬੈਠੇ ਇੱਥੇ,
ਵੱਡੇ ਉਮਰ ਦੇ ਬਜ਼ੁਰਗ ਕਿ ਅਸੀਂ ਭਿੜਾਂਗੇ ਜੋ ਵੀ ਹੋਇਆ ਲੈਟ ਹਿਮ ਕਮ, ਇੱਕੋ ਕਿਸੇ ਮਤਲਬ ਉਹਨਾਂ ਛੱਡ ਕੇ ਦੇਖਿਆ ਹੋਣਾ, ਕਿਸੇ ਨੇ ਇੱਕ ਕਰਤੀ ਸੀ ਵੀਡੀਓ ਵਾਇਰਲ, ਤੁਸੀਂ ਵੀ ਦੇਖੀ ਹੋਣੀ, ਹਰਚਰਨ ਸਿੰਘ ਨਾਂ ਦੇ ਕੋਈ ਬੱਬਰ ਨਾਂ ਦੇ ਬੰਦੇ ਨੇ, ਕਿ ਉੱਥੇ ਇਹ ਹੋਊਗਾ, ਸਰਕਾਰ ਨੇ ਇਹ ਪਲਾਨ ਕਰ ਲਈ, ਉਹ ਮਿਲਟਰੀ ਲਾਊਗੀ, ਪੈਰਾਮਿਲਟਰੀ ਫੋਰਸਿਸ ਲਾਊਗੀ, ਲੋਕਾਂ ਨੇ ਉਹ ਮਾਰਿਆ ਭਗਾ ਕੇ, 1% ਵੀ ਕਿਸੇ 'ਤੇ ਉਹਦਾ ਅਸਰ ਨਹੀਂ ਵੀ ਤੂੰ ਲਿਆ ਜਿਹੜੀ ਲਿਆਉਣੀ ਹੈ, ਵੀ ਅਸੀਂ ਖੜ੍ਹੇ ਹਾਂ ਇਹ ਭਾਵਨਾ ਉੱਥੇ ਉੱਥੇ ਇਹਦੀ ਇਹਦੀ ਪੋਜ਼ਿਟਿਵ ਬੜੀਆਂ ਮਤਲਬ ਹੈ, ਜਿੱਥੇ ਇਹ ਇਹਨਾਂ ਨੇ ਯੂ ਟਰਨ ਲਈ ਹੈ ਮਾੜੇ ਪਾਸੇ ਨੂੰ, ਪੰਜਾਬ ਦੇ ਲੋਕਾਂ ਨੇ ਯੂ ਟਰਨ ਜਾਂ ਕਿਸਾਨੀ ਨੇ ਯੂ ਟਰਨ ਚੰਗੇ ਪਾਸੇ ਲੈ ਲਈ, ਜੀ ਜੀ ਉਹ ਬਿਲਕੁਲ ਯੂਥ ਸਾਡਾ ਜਿਹਦਾ ਪੋਟੈਂਸ਼ੀਅਲ ਹੁਣ ਪਤਾ ਲੱਗਿਆ ਵੀ ਇਹਦਾ ਕਿੱਡਾ ਵੱਡਾ ਪੋਟੈਂਸ਼ੀਅਲ ਹੈ, ਇਹ ਤਾਂ ਹਨੇਰੀ ਕੁਛ ਵੀ ਕਰ ਸਕਦਾ, ਇਹਦੇ ਮੂਹਰੇ ਤਾਂ ਜੇ ਪੌੜੀ ਲਾ ਕੇ ਚੰਦ ਤੇ ਵੀ ਚੜ ਜੂਗਾ, ਤਾਂ ਜੀ ਇਹਦੇ ਮੂਹਰੇ ਕੋਈ ਕੋਈ ਤਾਕਤ ਜਿਹੜੀ ਖੜਨੀ ਨਹੀਂ ਯੂ ਟਰਨ ਲੈ ਲਈ, ਪਿੰਡਾਂ ਦੇ ਲੋਕਾਂ ਦੇ ਆਪਣੇ ਝਗੜੇ ਮੁੱਕ ਗਏ ਸਾਡੇ, ਇਹ ਮੋਦੀ ਦੀ ਕੰਟਰੀਬਿਊਸ਼ਨ ਹੈ, ਉਹਦਾ ਧੰਨਵਾਦ ਕਰਨਾ ਚਾਹੀਦਾ, ਉਹਨੇ ਜੀ ਲੋਕਾਂ ਨੂੰ ਮਤਲਬ ਕਿਸ ਕਿਸ ਪਾਸੇ ਤੋਰਤਾ, ਪਿੰਡਾਂ ਦੇ ਲੋਕ ਜਿਹੜੇ ਹੈ ਉਹਨਾਂ ਦੇ ਆਪਣੇ ਝਗੜੇ ਨਹੀਂ ਹੈ, ਉਹ ਸਾਰੇ ਮਤਲਬ ਐਂ ਬੈਠੇ ਹੈ, ਪੰਜਾਬੀ 'ਚ ਇੱਕ ਜਿਹੜਾ ਬੜਾ ਪਿਆਰਾ ਸ਼ਬਦ ਹੈ ਅੰਮਾ ਜਾਇਆ, ਜਦੋਂ ਤੁਸੀਂ ਅੰਮਾ ਜਾਇਆ ਕਹਿੰਦੇ ਹੋ ਆਪਣੇ ਭਰਾ ਜਾਂ ਭੈਣ ਨੂੰ, ਤੁਹਾਡੇ ਉਹਦੇ ਪ੍ਰਤੀ ਸਾਰੇ ਗਿਲੇ ਸਾਰੇ ਗੁੱਸੇ ਸਾਰੇ ਜਿਹੜੇ ਤੁਹਾਡੇ ਮਤਭੇਦ ਮੁੱਕ ਜਾਂਦੇ ਹੈ, ਜੀ ਉਹ ਐਂ ਬੈਠੇ ਜਿਵੇਂ ਸਾਰੇ ਹੀ ਅੰਮਾ ਜਾਇਆ, ਹੁਣ ਅੰਮਾ ਜਾਏ ਹੁਣ ਇਸ ਤਰ੍ਹਾਂ ਦੀ ਉੱਥੇ ਭਾਵਨਾ ਸਾਰਿਆਂ ਦੀ, ਇੱਕ ਦੂਜੇ ਦੀ ਸਪੋਰਟ ਕਰ ਰਿਹਾ, ਇੱਕ ਦੂਜੇ ਦਾ ਧਿਆਨ ਰੱਖ ਰਿਹਾ, ਇੱਕ ਦੂਜੇ ਨੂੰ ਦੇਖ ਰਿਹਾ, ਐਜੂਕੇਟ ਕਰ ਰਿਹਾ, ਇੱਕ ਦੂਜੇ ਨੂੰ ਗੱਲਾਂ ਹੈਲਦੀ ਕਰ ਰਿਹਾ, ਪੰਜਾਬ ਦਾ ਯੂਥ ਹੁਣ ਮੋਬਾਈਲਾਂ ਦੀ ਗੱਲਾਂ ਨਹੀਂ ਕਰਦਾ, ਨਾ ਉਹਨਾਂ ਗਾਣਿਆਂ ਦੀ ਗੱਲਾਂ ਕਰਦਾ ਜਿਹੜੇ ਗਾਣੇ ਗਾਉਂਦੇ ਫਿਰਦੇ ਸੀ, ਉਹ ਨਾ ਗਾਇਕ ਕਰ ਰਹੇ ਹੈ, ਬੜੇ ਹੈਲਦੀ ਪਾਸੇ ਮੋੜਾ ਦਿੱਤਾ, ਹੈਲਦੀ ਗੀਤ ਗਾ ਰਹੇ ਹਾਂ, ਗਾਇਕ ਚੱਲ ਰਿਹਾ ਉਹ, ਜੀ ਤੇ ਬੜੇ ਹੈਲਦੀ ਉਹ ਯੂਥ ਗਾ ਰਿਹਾ ਗੀਤ ਜਿਹੜਾ ਲਾ ਕੇ ਉੱਥੇ ਉੱਥੇ ਲਾ ਕੇ ਉੱਥੇ ਤਾਂ ਮਤਲਬ ਇੱਕ ਕਿਸਮ ਦਾ, ਜੇ ਤੁਸੀਂ ਕਹੋ ਚਲੋ ਮੇਲਾ ਤਾਂ ਨਹੀਂ ਮੈਂ ਉਹਨੂੰ ਕਹੂੰਗਾ, ਵੀ ਇਸ ਤਰ੍ਹਾਂ ਦਾ ਹੈ ਜਿਸ ਤਰ੍ਹਾਂ ਲੋਕ ਮਤਲਬ ਸ਼ਾਂਤ ਬੈਠੇ ਹੈ, ਜਦੋਂ ਤੁਸੀਂ ਲੜਾਈ ਦੇ ਮੈਦਾਨ 'ਚ ਹੋ ਨਾ, ਇੰਨੇ ਸ਼ਾਂਤ ਨਹੀਂ ਹੁੰਦੇ ਕਦੇ ਵੀ ਲੋਕ, ਦ੍ਰਿੜਤਾ ਨਾਲ ਬੈਠੇ ਹੈ, ਖਤਰੇ ਦੇ ਖਿਲਾਫ ਤਿਆਰ ਹੋ ਕੇ ਬੈਠੇ, ਜੀ ਡਿਟਰਮੀਨੇਸ਼ਨ ਨਾਲ, ਇਹ ਆਪਣੀ ਕਿਸਮ ਦੀ ਸਾਡੀ ਤਾਂ ਜਿਹੜੀ ਹੈ ਨਾ, ਜਿਵੇਂ ਕਹਾਂ ਵੀ ਸਾਡੀ ਤਾਂ ਨੂੰਹ ਸੱਸ ਦੀ ਲੜਾਈ ਵੀ ਮੁੱਕ ਗਈ ਘਰਾਂ 'ਚ, ਜੀ ਨੂੰਹ ਤੇ ਸੱਸ ਦੋਏ ਲੰਗਰ 'ਚ ਬੈਠੀ ਇਕੱਠੀ ਰੋਟੀਆਂ ਪਕਾ ਰਹੀਆਂ ਤੇ ਕਿਸਾਨ ਅੰਦੋਲਨ ਦੀ ਗੱਲ ਕਰ ਰਹੀਆਂ, ਉਹਨਾਂ ਨੂੰ ਆਪਣੀ ਤਾਂ ਕੋਈ ਦਿੱਕਤ ਝਗੜਾ ਨਜ਼ਰ ਹੀ ਨਹੀਂ ਆਉਂਦਾ, ਮਤਲਬ ਕਿੰਨੀ ਇਹ ਵਧੀਆ ਗੱਲ ਪੋਜ਼ਿਟਿਵ ਹੈ। ਨਹੀਂ ਉਹ ਹੈ ਬਹੁਤ ਕੰਟਰੀਬਿਊਸ਼ਨ ਇਹ ਸਾਰੀ ਬਹੁਤ ਇਨਸਪਾਇਰਿੰਗ ਚੀਜ਼ ਹੈ ਸਰ। ਤੁਸੀਂ ਸਾਨੂੰ ਔਨ ਦਾ ਗਰਾਊਂਡ ਇਹ ਸੱਚਾਈ ਸਾਡੇ ਨਾਲ ਸਾਂਝੀ ਕੀਤੀ, ਆਪਾਂ ਸੱਚੀ ਤੁਹਾਡੇ ਬਹੁਤ ਧੰਨਵਾਦੀ ਹਾਂ। ਆਈ ਥਿੰਕ ਤੁਹਾਨੂੰ ਵਾਪਸ ਆਉਣਾ ਪੈਣਾ, ਮੈਂ ਇੱਥੇ ਲਿਬਰਟੀ ਲੈ ਕੇ ਅਨਾਊਂਸ ਕਰ ਰਹੀ ਹਾਂ ਸਾਡੇ ਵਿਊਅਰਸ ਲਈ ਕਿ ਤੁਸੀਂ ਵਾਪਸ ਆ ਕੇ ਸਾਡੇ ਨਾਲ ਮੈਂ ਜ਼ਰੂਰ। ਤੁਹਾਡੀ ਅਸ਼ਮਿਤਾ ਜੀ, ਮੈਂ ਤੁਹਾਡੀ ਡਿਸਪੋਜ਼ਲ ਤੇ ਹਾਂ, ਵੰਡਰਫੁਲ ਜਾਏ ਸਰ, ਕਹਿ ਲਓ ਮੈਂ ਵੰਡਰਫੁਲ। ਪੈਰੋਲ ਤੇ ਹਾਂ, ਨਹੀਂ ਸਰ, ਇਸ ਕੌਜ਼ ਇਸ ਮੂਵਮੈਂਟ ਵਿੱਚ ਆਪਾਂ ਸਾਰੇ ਇਕੱਠੇ ਜੁੜੇ ਹਾਂ, ਜਿੱਦਾਂ ਨੂੰ ਮੈਂ ਸੱਸ ਕਿਤੇ ਬਹਿ ਵੀ ਕੇ ਰਿਹਾ, ਮੈਂ ਇੱਕ ਲੰਗਰ ਫੈਸਲਾ ਖਾ ਕੀਤਾ, ਰਹੇ। ਮੈਂ ਵਨ ਮੈਂ ਆਈ ਹੈਵ ਡਿਸਾਈਡਡ, ਉੱਥੇ ਵੀ ਮੈਂ ਕੋਸ਼ਿਸ਼ ਕਰਦਾ ਵੀ ਮੈਂ ਇਹੀ ਇਹੀ ਕੰਮ ਕਰਾਂ, ਮੈਂ ਇੱਕ ਫੈਸਲਾ ਕੀਤਾ ਵੀ ਜੇ ਤੁਸੀਂ ਕੁਛ, ਮੈਂ ਸਰਲ ਸ਼ਬਦਾਂ 'ਚ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ ਨਾ ਗੱਲਾਂ ਨੂੰ, ਵੀ ਜੇ ਤੁਸੀਂ ਇਹਦੇ 'ਚ ਕੁਛ ਕੰਟਰੀਬਿਊਟ ਕਰ ਸਕੋ ਲੋਕਾਂ ਨੂੰ ਸਮਝਾਉਣ ਦੀ, ਕਿਉਂਕਿ ਆਈਡੀਆ ਜਿਹੜਾ ਹੈ ਜਦੋਂ ਲੋਕਾਂ ਦੇ ਮਨ 'ਚ ਚਲਾ ਜਾਂਦਾ ਇੱਕ ਫੋਰਸ ਬਣ ਜਾਂਦਾ, ਮਟੀਰੀਅਲ ਫੋਰਸ ਬਣ ਜਾਂਦਾ ਜੀ, ਆਈਡੀਆ ਲੋਕਾਂ ਦੇ ਮਨ 'ਚ, ਕਿਉਂਕਿ ਜਜ਼ਬਾਤਾਂ ਨਾਲ ਨਹੀਂ ਤੁਸੀਂ ਲੰਬਾ ਸਮਾਂ ਤੋਰ ਸਕਦੇ ਉਹਨਾਂ, ਉਹਨੂੰ ਮਤਲਬ ਜਿਹੜੀ ਹੈ ਉਹ ਕਰਕੇ, ਤੁਸੀਂ ਠੀਕ ਹੈ ਤੁਸੀਂ ਉਹਨਾਂ ਨੂੰ ਆਪਣੀ ਹਿਸਟਰੀ ਵੀ ਯਾਦ ਕਰਾਓ, ਆਪਣੇ ਯੋਧੇ ਵੀ ਯਾਦ ਕਰਾਓ, ਜ਼ਰੂਰੀ ਹੈ ਉਹ, ਅਤੇ ਪਰ ਤੁਹਾਨੂੰ ਉਹਨਾਂ ਨੂੰ ਬੇਸਿਕ ਜਿਹੜੇ ਹੈ ਆਈਡੀਆਜ਼ ਨੇ, ਜਿਹੜੀ ਇਨਫੋਰਮੇਸ਼ਨ ਹੈ, ਜਿਹੜੀ ਜਾਣਕਾਰੀ ਉਹ ਦੇਣੀ ਪਊਗੀ, ਦੈਟ ਆਈ ਹੈਵ ਡਿਸਾਈਡਡ ਕਿ ਜਿੰਨੇ ਕੁ ਲੋਕਾਂ ਨੂੰ ਮੈਂ ਦੇ ਸਕਿਆ ਆਈਲ ਟਰਾਈ, ਐਂਡ ਅਤੇ ਮੈਂ ਅੱਜ ਤੁਸੀਂ ਕਦੇ ਵੀ ਸਾਡੇ ਜੇ ਨਾਲ ਜੁੜ ਤੁਸੀਂ ਕੇ ਕਾਲ ਤੁਸੀਂ ਕਰੋਗੇ ਉਹੀ ਕੀਤਾ, ਸੋ ਥੈਂਕ ਯੂ ਸੋ ਮੱਚ, ਤੁਸੀਂ ਉਹ ਜਾਣਕਾਰੀ ਸਾਡੇ ਲਈ ਸਾਡੇ ਵਿਊਅਰਸ ਲਈ ਪ੍ਰੋਵਾਈਡ ਕੀਤੀ, ਵੀ ਥੈਂਕ ਯੂ ਸੋ ਮੱਚ। ਜੋਗਿੰਦਰ ਸਿੰਘ ਜਿੰਦੂ ਜੀ, ਐਡਵੋਕੇਟ, ਸੋਸ਼ਲ ਕੌਜ਼ ਦੇ ਚੈਂਪੀਅਨ ਅਤੇ ਇਸ ਅੰਦੋਲਨ ਦੇ ਬਿਲਕੁਲ ਹਿੱਸਾ ਬਣ ਕੇ ਤੁਸੀਂ ਸਾਡੇ ਨਾਲ ਅੱਜ ਜੁੜੇ, ਅਤੇ ਹੋਰ ਵੀ ਅੱਗੇ ਜੁੜਨਾ ਹੈ, ਬਟ ਸਰ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ ਅਤੇ ਦਿੱਲੀ ਵਾਪਸ ਪਹੁੰਚ ਕੇ ਸਾਨੂੰ ਦੱਸਣਾ ਕਿ ਕਿਸ ਤਰ੍ਹਾਂ ਮਾਹੌਲ ਇੰਪਰੂਵ ਹੋਇਆ ਜਾਂ ਹੋਰ ਅੱਗੇ ਵੱਧ ਰਿਹਾ ਇਹ ਮੋਰਚਾ। ਅੱਜ ਲਈ ਸਾਨੂੰ ਸਤਿ ਸ਼੍ਰੀ ਅਕਾਲ ਪਰਸੋਂ ਜਾ ਰਿਹਾ ਜੀ, ਬਿਲਕੁਲ ਜੀ ਤੁਹਾਡੇ ਨਾਲ ਫਿਰ ਜੀ ਸ਼ਾਇਦ ਉੱਥੇ ਤੋਂ ਹੀ ਸੰਪਰਕ ਕਰੀਏ ਅਸੀਂ, ਕੋਸ਼ਿਸ਼ ਜੀ ਕਰਾਂਗੇ ਤੁਹਾਨੂੰ ਮੋਰਚਾ ਦਿਖਾ ਵੀ ਦੇਵਾਂਗੇ, ਯੈਸ ਯੈਸ ਆਈ ਕੀ ਲਾਈਕ ਹੋ ਰਿਹਾ ਦੈਟ, ਕਿਵੇਂ ਲੋਕ ਬੈਠੇ ਆ, ਕਿਸ ਤਰ੍ਹਾਂ ਉੱਥੇ ਲੰਗਰ ਪੱਕ ਰਹੇ ਆ, ਬਿਲਕੁਲ ਕਿਸ ਤਰ੍ਹਾਂ ਉੱਥੇ ਹੋ ਰਿਹਾ, ਉਹ ਤੁਹਾਨੂੰ ਲਾਈਵ ਜਿਹੜਾ ਹੈ ਨਾ ਕਰਕੇ ਕਿਤੇ ਜੇ ਕਿਤੇ ਬਣਿਆ ਆਪਣਾ ਤਾਂ ਉਹ ਦਿਖਾ ਬਿਲਕੁਲ ਦੇਵਾਂਗੇ, ਸਰ ਬਿਲਕੁਲ ਸਰ। ਹੁਣ ਸਾਨੂੰ ਇਜਾਜ਼ਤ ਦਿਓ, ਲਾਸਟ ਜਿਹੜੇ ਪੰਜਾਬੀ ਉੱਥੇ ਰਹਿ ਰਹੇ ਆ ਸਾਰੇ ਜੀ ਯੂਥ, ਦੂਜੇ ਲੋਕ ਜਿਹੜੇ ਇਸ ਮੋਰਚੇ ਦਾ ਹਿੱਸਾ ਬਣੇ ਆ, ਮੈਂ ਉਹਨਾਂ ਨੂੰ ਮਤਲਬ ਸੈਲੂਟ ਕਰਦਾ, ਤੇ ਨਾਲ ਹੀ ਕਹਿੰਦਾ ਵੀ ਡਟੇ ਰਹੋ, ਤੁਹਾਡੀ ਸਾਨੂੰ ਬਹੁਤ ਸਪੋਰਟ ਹੈ, ਤੁਹਾਡੇ ਤੋਂ ਬੜੀ ਸਾਨੂੰ ਇੰਸਪੀਰੇਸ਼ਨ ਮਿਲੀ ਹੈ, ਤੇ ਤੁਸੀਂ ਇਸ ਮੂਵਮੈਂਟ ਨੂੰ ਇੰਟਰਨੈਸ਼ਨਲ ਮੂਵਮੈਂਟ ਬਣਾਉਣ ਲਈ ਇੱਕ ਕਾਰਗਰ ਰੋਲ ਹੈ ਜਿਹੜਾ ਅਦਾ ਕੀਤਾ ਹੈ, ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਥੈਂਕ ਯੂ, ਐਂਡ ਸਾਡੇ ਵੱਲੋਂ ਸਲੂਟ ਤੁਹਾਨੂੰ। ਹੁਣ ਸਾਨੂੰ ਸਤਿ ਸ਼੍ਰੀ ਅਕਾਲ ਬੁਲਾਓ ਜੀ, ਗੁੱਡ ਟੂ ਹੈਵ ਯੂ, ਸਤਿ ਸ਼੍ਰੀ ਅਕਾਲ, ਟਾਕ ਟੂ ਯੂ ਸੂਨ ਸਰ।
ਤੇ ਇੱਥੇ ਹੀ ਸਾਡਾ ਇਹ ਪ੍ਰੋਗਰਾਮ ਰੈਪ ਅਪ ਕਰ ਰਹੇ ਹਾਂ ਸਾਡੇ ਲਈ ਕੋਈ ਕੁਐਸਚਨਸ ਕਮੈਂਟਸ ਕਨਸਰਨਸ ਜੀ ਸਾਨੂੰ ਲਿਖ ਸਕਦੇ ਹੋ info@justbroadcasting.com ashmita@justbroadcasting.com ਇਸ ਮੁੱਦੇ ਤੇ ਸਾਡੀ ਗੱਲ ਖਤਮ ਨਹੀਂ ਹੋਈ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ ਬਟ ਹੁਣ ਸਾਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ